जो सत्संग जी तुसीं देख रहे हैं आनंदगर किले साहब दी है। बाबा सेवा सिंह जी ने सारी सेवा की है। फिल्म जो देख रहे हैं होले महल्ले ते खिंची जा रही है। वाहिगुरू जी का खालसा, वाहिगुरू जी की फतेह। जो तुसीं ये फिल्म देख रहे हैं ये आनंदगर किले साहब दे बारों साइड तो लई जा रही है। ये जो सामने तुसी गुरुद्वारे स्थान देख रहे किले तो बाहर ये गुरुद्वारा छोटा गुरसिख गुरमुख दा है, शहीद दा। अब जो देख रहे हैं किले दे ऊपर दसवें पातशाह दा जो किला है आनंदगढ़, आनंदगार किले के थले साइड से सेवादार सारे सैकलों की सेवा कर रहे हैं। सारी होले महल्ले से यह खिंची जा रही है। जो तुसी फिल्म देख रहे हैं ਇਹ ਕਿਲੇ ਸਾਹਿਬ ਮਹਾਰਾਜ ਦਸਵੇਂ ਪਾਤਸ਼ਾਹ ਇੱਥੇ ਬੈਠਦੇ ਸੀ। ਫੋਟੋ ਦੇਖ ਰਹੇ ਹਾਂ ਫਿਲਮ ਚੱਲਦੀ ਸ਼ਹੀਦੀ ਬਾਗ ਆਨੰਦਗੜ੍ਹ ਦੇ ਕਿਲੇ ਦੇ ਸਾਹਮਣੇ ਨਿਹੰਗਾ ਸਿੰਘਾਂ ਦਾ ਫਿਲਮ ਹੈ। ਬੇਅੰਤ ਸਿੰਘਾਂ ਦੇ ਇਹ ਤੰਬੂ ਲੱਗੇ ਹੋਏ ਨੇ, ਬੜੀ ਦੂਰ ਤੱਕ ਨਜ਼ਰ ਆ ਰਹੇ ਨੇ। ਇਹ ਨਿਸ਼ਾਨ ਸਾਹਿਬ ਸ਼ਹੀਦੀ ਬਾਗ ਦੇ ਵਿੱਚ ਨਿਹੰਗਾ ਸਿੰਘਾਂ ਦਾ ਹੈ ਸਾਹਮਣੇ ਜੋ ਦੇਖ ਰਹੇ ਹਾਂ। ਸ੍ਰੀ ਖਾਲਸਾ ਜੀ, ਸਾਹਮਣੇ ਜੋ ਤੁਸੀਂ ਦੇਖਦੇ ਹੈ ਆਨੰਦਗੜ੍ਹ ਕਿਲੇ ਦਾਸ਼ੀ ਡੇੜੀ, ਇਹ ਹੈ ਬਾਬਾ ਸੇਵਾ ਸਿੰਘ ਜੀ ਲੰਗਰ ਦੇ ਵਿੱਚ ਆ ਰਹੇ ਨੇ। ਗੁਰਮੁਖ ਪਿਆਰੇ ਲੰਗਰ ਵਾਸਤੇ ਸੇਵਾ ਵਾਸਤੇ ਮਾਇਆ ਸਾਰੇ ਦਿੰਦੇ ਨੇ। ਇੱਥੇ ਪ੍ਰਸ਼ਾਦਾ ਪੱਕਦਾ ਹੈ, ਇਹ ਸੇਵਾਦਾਰ ਮੋਹਰੇ ਲੱਕੜਾਂ ਪਾਉਣ ਵਾਸਤੇ ਖੜ੍ਹਾ। ਇਹ ਮਾਈਆਂ ਬੀਬੀਆਂ ਲੰਗਰ ਦੇ ਵਿੱਚ ਸਿੰਘ ਸਫਾਈ ਕਰਦੇ ਪ੍ਰਸ਼ਾਦ। ਸਤਿ ਨਾਮ ਵਾਹਿਗੁਰੂ, ਸਤਿ ਨਾਮ ਵਾਹਿਗੁਰੂ, ਸਤਿ ਨਾਮ
ਸਤਨਾਮ ਵਾਹਿਗੁਰੂ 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 ਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਲੇ ਕੀ ਹੈ ਆਪਣੇ ਸਰਦਾਰ ਗੁਰੂ ਦਾ ਜੀ ਖੁਸ਼ੀ ਪ੍ਰਾਪਤ ਕਰੋ ਸਾਡਾ ਵਾਲੇ ਸਾਰੇ ਕਮਾਈਆਂ ਸਾਰੇ ਕਮਾਈਆਂ ਲੰਗਰ ਬਾਬਾ ਸੇਵਾ ਸੋਹਣੀ ਇਹ ਸਾਰੀ ਸੇਵਾ ਕਰ ਰਿਹਾ ਸਾਰੇ ਬਣਨ ਵਾਲਾ ਇਹ ਸੇਵਾ ਹੋ ਰਹੀ ਹੈ ਬਹੁਤ ਵੱਡੀ ਇਮਾਰਤ ਬਣੀ ਲੰਗਰ ਦੀ ਅਨੰਦਗੜ੍ਹ ਦੇ ਕਿਲੇ ਦੇ ਉੱਪਰ ਦਸਵੇਂ ਪਾਤਸ਼ਾਹ ਜਿੱਥੇ ਬੈਠੇ ਸੀ ਉਹ ਸਥਾਨ ਦੀ ਫੋਟੋ ਦੀ ਇਹ ਫੋਟੋ ਹੈ ਅੱਗੇ ਨਿਸ਼ਾਨ ਸਾਹਿਬ ਹੈ ਇੱਥੇ ਦਸਵੇਂ ਪਾਤਸ਼ਾਹ ਸਿੰਘਾਂ ਨੂੰ ਵੀਰ ਰਸ ਦੇ ਬੱਚੇ ਸੁਣਾਉਂਦੇ ਸੀ ਕਿਲੇ ਦੇ ਅੰਦਰ ਸਤਨਾਮ ਵਾਹਿਗੁਰੂ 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 ਨਾਮ ਇਹ ਸਰਾਂ ਬਾਬਾ ਜੀ ਨੇ ਬਣਾਈ ਜਾਤੂਰਾਂ ਦੇ ਰਹਿਣ ਵਾਸਤੇ ਸਾਰੀ ਸਤਨ ਸਾਹਿਬ ਦਾ ਲੰਗਰ ਹੈ ਸਾਰੀ ਸਾਧ ਸੰਗਤ ਲੰਗਰ ਛਕ ਰਹੀ ਹੈ ਗੁਰੂ ਮਹਾਰਾਜ ਦੇ ਸੇਵਾਦਾਰ ਸੇਵਾ ਕਰ ਰਹੇ ਨੇ ਬਸ ਬਸ ਔਰ ਪਰੇ ਪਰੇ ਦਸਵੇਂ ਪਾਤਸ਼ਾਹ ਤਖ਼ਤ ਦੀ ਇਹ ਫੋਟੋ ਹੈ ਸਾਧਸੰਗ ਬੇਅੰਤ ਮੇਲੇ 'ਤੇ ਸਾਰੀ ਆ ਰਹੀ ਆ ਉਹਨਾਂ ਦੀ ਸਾਰਿਆਂ ਦੀ ਇਹ ਫੋਟੋ ਖਿੱਚੀ ਜਾ ਰਹੀ ਹੈ ਲੋਹੜੀ ਦੇ ਉੱਪਰ ਬੈਠੇ ਆ ਮਹਾਰਾਜ ਦੇ ਸਥਾਨਾਂ ਦੇ ਦਰਸ਼ਨ ਕਰਨ ਵਾਸਤੇ ਜਾ ਰਹੇ ਨੇ ਟਰੱਕ ਵਾਲੇ ਕੋਈ ਪੈਸਾ ਨਹੀਂ ਲੈ ਰਹੇ ਸਾਰੀ ਸੇਵਾ ਫ੍ਰੀ ਕਰ ਰਹੇ ਨੇ ਭਾਸ਼ਾ ਦੇ ਨਿਹੰਗ ਸਿੰਘ ਇਹ ਸਾਰੇ ਖੜੇ ਸ੍ਰੀ ਕੇਸਗੜ੍ਹ ਸਾਹਿਬ ਦਾ ਨਿਸ਼ਾਨ ਸਾਹਿਬ ਬੜਾ ਉੱਚਾ ਹੈ ਪਹਾੜੀ ਦੇ ਉੱਪਰ ਇਹ ਕੇਸਗੜ੍ਹ ਸਾਹਿਬ ਦਾ ਉੱਪਰਲਾ ਸਾਰਾ ਗੁਮਟ ਦੀ ਫੋਟੋ ਹੈ ਯਾਤਰੂਆਂ ਵਾਸਤੇ ਇਹ ਬੱਸਾਂ ਦਾ ਅੱਡਾ ਹੈ ਇਹ ਯਾਤਰੂਆਂ ਵਾਸਤੇ ਆਉਣ ਵਾਸਤੇ ਸ਼੍ਰੋਮਣੀ ਕਮੇਟੀ ਨੇ ਇਹ ਸਾਰੇ ਤੰਬੂ ਫਰੀ ਦਿੱਤੇ ਨੇ ਇਹ ਸਾਰੀ ਹੈ
दीवान लगे होने यह सरोवर है इस पास दर्शनी डेढ़ी है सरोवर की संत बाबा सेवा सोनी ये सारी सेवा इस जगह की कराई है जो फिल्म ये सारे गुरमुख चला रहे ने अगे सेवादार जो है ये बाबा पूर्ण सोनी करीचो वाले उन्हां दी कृपा द्वारा ये सारा प्रोग्राम हो रहा अंबर शिकार गुरु जी के दर ते आओ झोलियां भर के जाओ करो पाछा देन के पुर साहब इस जगह ते दीवान सजा रहे सी कश्मीर दे पंडित इत्थे आके सारे गुरु नौवें पातशाह दे चरणां च बेनती कीती कि महाराज जी रंग जे बहुत जुल्म कर रहे साढ़े ते कृपा करो सानू बचाओ महाराज ने यह कहा सी भई कोई महाबली कोई साधु महापुरख इत्थे अपने शरीर की बलि देवे ते कष्ट दूर हो जाए दसवें पातशाह ने कहा पिता जी थोड़ा तो होर कौन बड़ा महाबली है महाराज नौवें पातशाह संत नौवें पातशाह गुरु तेग बहादुर साहब महाराज जी कश्मीर के पंडितों की इत्थे पकार सुन के अपना शरीर बलिदान दिता ये निशान साहब सामने जो देख रहे आनंदपुर साहब गुरु तेग बहादुर साहब महाराज स्थान जी का है दसवें पातशाह जी महाराज इस जगह पर जो मसंद बदीकी कर रहे सी गुरसिखा नू तंग करते इस जगह पर दसवें पातशाह ने उन्होंने ताड़ना की सी इस दे लागे दूसरी जगह खूह है उस दे विच अद्धा मिट्टी का तेल सी उस टाइम पर महाराज सजा उन्होंने दी बन के जींदियां नू साड़िया गया सी गुरु तेग बहादुर साहब महाराज स्थान से सेवादार जोड़ियां की सेवा सारे कर रहे हैं गवर्नमेंट ही दफ्तर सारे काम करते हैं उधरों अपना काम करके गुरु महाराज स्थान की सेवा साध संग दे जोड़ियां की सेवा ये सारे गुरु प्यारे कर रहे हैं संत बाबा सेवा सिंह जी आ रहे हैं लंगर की इजात देने वास्ते छकन वास्ते सामने फिल खालसा जी देख रहे हैं आनंदगढ़ किले के सामने शहीदी बाग जी है नहंगा सिंह का शहीदी बाग जो है ये शहीदी बाग के निशान साहब है निशान साहब बुढ़ा दल
ਦਰਸ਼ਨ ਡੇੜੀ ਦੇ ਸਾਹਮਣੇ ਨਜ਼ਰ ਆ ਰਹੀ ਹੈ ਆਨੰਦਗੜ੍ਹ ਕਿਲ੍ਹੇ ਸਾਹਿਬ ਦੀ ਹੈ। ਜੇ ਇਹ ਇਹ ਦਰਸ਼ਨ ਡੇੜੀ ਹੈ ਆਨੰਦਗੜ੍ਹ ਕਿਲ੍ਹੇ ਸਾਹਿਬ ਸਤਸੰਗ ਜੀ ਜੋ ਤੁਸੀਂ ਸਾਹਮਣੇ ਦੇਖ ਰਹੇ ਹਾਂ ਇਹ ਬਾਬਾ ਜੀ ਹੋਰ ਸੰਗਤ ਸਾਰੀ ਆਨੰਦਪੁਰ ਕਿਲ੍ਹੇ ਦੇ ਉੱਪਰ ਮਹਾਰਾਜ ਦੇ ਅਸਥਾਨ 'ਤੇ ਜਾ ਕੇ ਅਰਦਾਸ ਕਰਨੀ ਆ। ਜੋ ਸੜਕ ਬਣਨੀ ਆ, ਹਸਪਤਾਲ ਬਣਨਾ, ਉਹਦੇ ਟੱਕ ਲਾਉਣ ਵਾਸਤੇ ਗੁਰਮੁਖ ਪਿਆਰੇ ਟੋਕਰੀਆਂ ਕਹੀਆਂ ਲੈ ਕੇ ਕਿਲ੍ਹੇ ਦੇ ਵਿੱਚ ਪਹਿਲਾਂ ਮਹਾਰਾਜ ਦੇ ਅਸਥਾਨ 'ਤੇ ਜਾ ਕੇ ਅਰਦਾਸ, ਮਹਾਰਾਜ ਦਾ ਸ਼ਬਦ ਸੁਣ ਕੇ ਫਿਰ ਇਹ ਟੱਕ ਪੰਜ ਪਿਆਰੇ ਲਾਉਣਗੇ। ਅੱਗੇ ਜਾ ਕੇ ਫਿਰ ਦੇਖੋ ਹਾਂਜੀ, ਇਹ ਮਹਾਰਾਜ ਦਾ ਦਸਵੇਂ ਪਾਤਸ਼ਾਹ ਦਾ ਕਿਲ੍ਹਾ। ਕੇਸਗੜ੍ਹ ਸਾਹਿਬ ਸਾਹਮਣੇ ਜੋ ਦੇਖ ਰਹੇ ਇਸ ਜਗ੍ਹਾ 'ਤੇ ਸਿੰਘ ਸਾਰੇ ਖੜ੍ਹੇ ਨੇ ਟੱਕ ਲਾਉਣ ਵਾਸਤੇ ਹਸਪਤਾਲ ਦਾ, ਸੜਕ ਦਾ। ਬਾਬਾ ਹਰੀ ਸਿੰਘ ਜੀ ਇਹ ਟੱਕ ਲਾਉਣ ਲੱਗੇ ਨੇ। ਆਨੰਦਗੜ੍ਹ ਦੇ ਕਿਲ੍ਹੇ ਦੇ ਥੱਲੇ ਜਾ ਕੇ ਭਾਈ ਹਰੀ ਸਿੰਘ ਜੀ ਟੱਕ ਲਾ ਰਹੇ ਨੇ। ਪੰਜ ਪੰਜ ਕਹੀਆਂ, ਪੰਜ ਪਿਆਰੇ ਲਾ ਰਹੇ ਨੇ। ਬਾਬਾ ਜੀ ਸੇਵਾ ਸਿੰਘ ਜੀ ਇਹ ਟੱਕ ਲਾ ਰਹੇ ਨੇ। ਉਹਨਾਂ ਦੇ ਪਿੱਛੇ ਸਾਰੇ ਸੇਵਾਦਾਰ ਸੇਵਾ ਕਰਨ ਵਾਸਤੇ ਹੋਰ ਖੜ੍ਹੇ ਨੇ। ਇਹ ਸਾਰੇ ਦੂਰ ਨੇੜੇ ਪਹਾੜ ਦੇ ਉੱਪਰ ਸੰਗਤਾਂ ਦੇਖ ਰਹੀਆਂ ਨੇ। ਇਹ ਕਿਲ੍ਹਾ ਹੈ ਆਨੰਦਪੁਰ ਸਾਹਿਬ ਦਾ। ਪਿਛਲੀ ਸਾਈਡ 'ਤੇ ਹਸਪਤਾਲ ਬਣਨਾ ਇਸ ਜਗ੍ਹਾ 'ਤੇ। ਇਹ ਮਹੱਲੇ ਵਾਲੇ ਦਿਨ ਇਹ ਟੱਕ ਇਸ ਜਗ੍ਹਾ 'ਤੇ ਲਾਇਆ
ਬਾਬਾ ਜੀ ਨੂੰ ਗੁਰਮੁਖ ਪਿਆਰੇ ਮਾਇਆ ਸੇਵਾ ਵਾਸਤੇ ਸਾਰੇ ਦੇ ਰਹੇ ਨੇ। ਸਾਰੇ ਸੇਵਾਦਾਰ ਲੰਗਰ ਦੀ ਵੀ ਸੇਵਾ ਕਰਦੇ ਨੇ, ਕੋਈ ਟਰੱਕ ਚਲਾ ਰਿਹਾ, ਕੋਈ ਬੱਸ ਚਲਾ ਰਿਹਾ, ਇਹ ਸਾਰੇ ਗੁਰੂ ਪਿਆਰੇ ਬਾਬਾ ਜੀ ਨੂੰ ਮਾਇਆ ਦੇ ਰਹੇ ਨੇ। ਮਾਤਾ ਹੋਰ ਹੈ, ਇੱਥੇ ਮਾਤਾ ਜੀ ਦਾ ਅਸਥਾਨ ਗੁਰਦੁਆਰਾ ਹੈ ਜਿੱਥੇ ਬਾਬਾ ਸੇਵਾ ਸਿੰਘ ਜੀ ਸੇਵਾ ਕਰਾ ਰਹੇ ਨੇ। ਇਹਦੇ ਤੁਸੀਂ ਪਹਿਲਾਂ ਦਰਸ਼ਨ ਕਰ ਚੁੱਕੇ ਹਾਂ, ਹੋਰ ਅੱਗੇ ਥੱਲੇ ਜਾ ਕੇ ਵੀ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਸਾਰੇ ਅਸਥਾਨ ਦੀ ਜੋ ਸੇਵਾ ਹੋ ਰਹੀ ਹੈ। ਜੀ ਦੇ ਗੁਰਦੁਆਰੇ ਦੀ ਇਹ ਇਮਾਰਤ ਜੋ ਦੇਖ ਰਹੇ ਹਾਂ, ਸੇਵਾਦਾਰ ਸੇਵਾ ਕਰ ਰਹੇ ਨੇ ਉੱਪਰ ਸਾਰੇ। ਬਸ ਸਨਮਾਨ ਮਾਤਾ ਜੀ ਤੋਂ ਜੀ ਦੇ ਗੁਰਦੁਆਰੇ ਦੀ ਸਾਰੀ ਮਾਇਆ ਦਿਹਾੜੀ ਦੀ ਦੇ ਕੇ ਇਹ ਕੰਮ ਕਰਾ ਰਹੇ ਨੇ। ਇਹ ਬੜੇ ਪ੍ਰੇਮ ਦੇ ਨਾਲ ਕਰਦੇ ਹੋਏ ਸਾਰੇ ਸੀਮੈਂਟ ਜੋ ਉੱਚਾ ਨੀਵਾਂ ਹੈ ਸੰਖ ਮਲਮਲ ਦਾ ਉਹਨੂੰ ਰਗੜ ਕੇ ਸੇਵਾ ਕਰ ਰਹੇ। ਇਹ ਮਾਤਾ ਜੀ ਦੇ ਜੀਤੋ ਜੀ ਦਾ ਅਸਥਾਨ ਦਾ ਨਿਸ਼ਾਨ ਸਾਹਿਬ ਹਰੀ ਸਿੰਘ ਜੀ ਸੰਤ ਸੇਵਾ ਸੋਹਣੀ ਸੰਤ ਹਰੀ ਸਿੰਘ ਜੀ ਇਹ ਖੜੇ ਨੇ। ਸੰਤ ਬਾਬਾ ਹਰੀ ਸਿੰਘ ਜੀ ਤਲਵਾਣੀ ਸਾਹਿਬ ਦਾ ਗੁਰੂ ਕੇ ਲਾਹੌਰ ਜਲ ਛੱਕ ਰਹੇ ਨੇ। ਭਾਈ ਸਾਹਿਬ ਜੀ ਨੂੰ ਤਲਵਾਣੀ ਸਾਹਿਬ ਦਾ ਗੁਰੂ ਕੇ ਲਾਹੌਰ ਜਲ ਛੱਕ ਰਹੇ ਹਾਂ। ਜਿੱਥੇ ਦਰਸ਼ਨ ਸਿੰਘ ਜੀ ਜਲ ਤਲਵਾਣੀ ਸਾਹਿਬ ਦਾ ਛੱਕ ਰਹੇ ਨੇ, ਜਲ ਛੱਕ ਰਹੇ ਨੇ। ਇਹ ਸਤਸੰਗ ਜੀ ਗੁਰੂ ਕੇ ਲਾਹੌਰ ਦੀ ਸਾਹਮਣੇ ਜੋ ਤੁਸੀਂ ਫੋਟੋ ਦੇਖ ਰਹੇ ਨਾ, ਸੰਗਤਾਂ ਜਿੰਨਾ ਵੀ ਲੰਗਰ ਛਕਦੀਆਂ ਬਾਹਰ ਪਹਾੜੀ ਦੇ ਨਜ਼ਦੀਕ ਬੈਠ ਕੇ ਛਕਦੀਆਂ। ਬਾਬਾ ਜੀ ਸਤਸੰਗ ਦੇ ਵਿੱਚ ਆ ਰਹੇ ਨੇ। ਸਾਰਾ ਜੋ ਸਾਹਮਣੇ ਸਤਸੰਗ ਜੀ ਪਹਾੜ ਦੇਖ ਰਹੇ ਹਾਂ ਸਾਰਾ, ਇਹ ਸਾਰਾ ਇੱਕੋ ਹੀ ਪੱਥਰ ਦਾ, ਕਾਲੇ ਪੱਥਰ ਦਾ, ਇਹਦੇ ਥੱਲੇ ਪਾਣੀ ਵਗਦਾ ਹੈ। ਸਾਹਮਣੇ ਜੋ ਸਿੰਘ ਖੜੇ ਸਾਰੇ ਗੁਰੂ ਕੇ ਲਾਹੌਰ ਦੀ ਇਹ ਸਾਹਮਣੇ ਫੋਟੋ ਤੁਸੀਂ ਦੇਖ ਰਹੇ ਹੋ। ਸਾਹਮਣੇ ਜੋ ਤੁਸੀਂ ਦੇਖ ਰਹੇ ਬਾਬਾ ਜੀ ਖਲੋਤੇ ਨੇ, ਪੌੜ ਸਾਹਿਬ ਗੁਰਦੁਆਰਾ ਗੁਰੂ ਕਾ ਲਾਹੌਰ, ਮਹਾਰਾਜ ਜੀ ਇੱਥੇ
ਜਿਸ ਵੇਲੇ ਵਿਆਹੁਣ ਆਏ ਸੀਗੇ ਗੁਰੂ ਕੇ ਲਾਹੌਰ, ਪੰਡਿਤਾਂ ਨੇ ਕਿਹਾ ਸੀ ਸਾਨੂੰ ਪਾਣੀ ਚਾਹੀਦਾ ਸਮੁੰਦਰ ਦਾ ਖਾਰਾ। ਮਹਾਰਾਜ ਦੇ ਘੋੜੇ ਦਾ ਪੌੜ ਮਾਰ ਕੇ ਪਾਣੀ ਖਾਰਾ ਇੱਥੋਂ ਕੱਢ ਦਿੱਤਾ ਸੀ। ਦੌੜ ਸਾਹਿਬ ਗੁਰਦੁਆਰੇ ਦੀ ਇਹ ਫੋਟੋ ਸਾਹਮਣੇ ਜੋ ਮਹਾਰਾਜ ਜੀ ਇਸ ਜਗ੍ਹਾ ਦੀ ਹਾਲੇ ਬੇਅੰਤ ਸੇਵਾ ਕਰਨ ਵਾਲੀ ਅਧੂਰੀ ਪਈ। ਦਸਵੇਂ ਪਾਤਸ਼ਾਹ ਦੇ ਘੋੜੇ ਇਸ ਜਗ੍ਹਾ ਤੇ ਪੌੜ ਮਾਰਿਆ ਸੀ, ਇੱਥੋਂ ਪਾਣੀ ਇਹ ਖਾਰਾ ਹੈ ਜਿੱਥੇ ਬਾਬਾ ਜੀ ਖੜੇ ਨੇ। ਇਸ ਜਗ੍ਹਾ ਦੀ ਸੇਵਾ ਅਧੂਰੀ ਪਈ ਆ, ਮਾਇਆ ਦੀ ਬਹੁਤ ਲੋੜ ਆ। ਜਦੋਂ ਵੀ ਬਾਬਾ ਜੀ ਕਿਸੇ ਜਗ੍ਹਾ ਤੇ ਜਾਣ, ਵੱਧ ਚੜ੍ਹ ਕੇ ਸੇਵਾ ਸਾਰੇ ਸਤਸੰਗ ਦੀ ਦਿਓ, ਤਨ ਮਨ ਧਨ ਦੀ। ਵਾਹਿਗੁਰੂ ਜੀ ਕਾ ਖਾਲਸਾ। ਖਾਲਸਾ ਜੀ, ਸਾਹਮਣੇ ਜੋ ਤੁਸੀਂ ਦੇਖ ਰਹੇ ਬਾਬਾ ਸੇਵਾ ਸੁਣੀ ਸਰੋਵਰ ਦੇ ਕਿਨਾਰੇ ਤੇ ਖੜੇ ਨੇ, ਸੰਗਤਾਂ ਇਸ਼ਨਾਨ ਕਰ ਰਹੀਆਂ। ਟਰੱਕਾਂ ਦੇ ਵਿੱਚ ਅਨੰਦਪੁਰ ਸਾਹਿਬ ਤੋਂ ਇੱਥੇ ਆ ਕੇ ਦਰਸ਼ਨ ਕਰਨ ਵਾਸਤੇ ਇਸ਼ਨਾਨ ਕਰਦੇ ਸਾਰੀ ਸਤਸੰਗਤ ਜੀ। ਜਿਹਨੀ ਸਾਹਮਣੇ ਨਜ਼ਰ ਤੁਸੀਂ ਇਹ ਪਹਾੜੀ ਦੇਖਦੇ ਹੈ, ਬਾਬਾ ਜੀ ਨੇ ਸਾਰੀ ਆਪ ਹੁਣ ਖਰੀਦੀ ਆ, ਪੁਲ ਬਣਦੇ ਆ, ਸੜਕਾਂ ਸਾਂ ਇੱਥੇ ਬਣਾਉਣੀ ਆ, ਹੋਰ ਗੁਰੂ ਘਰ ਲੰਗਰ ਰਾਤ ਦਿਨ ਚੱਲਦਾ ਰਹਿੰਦਾ। ਜੋ ਸਾਹਮਣੇ ਨਜ਼ਰ ਤੁਹਾਨੂੰ ਦੁਆਰ ਚਿੱਟੀ ਆ ਰਹੀ ਹੈ, ਇਹ ਬੀਬੀਆਂ ਦਾ ਪੋਣਾ ਹੈ, ਪਰਲੇ ਪਾਸੇ ਇਹਦੇ ਜਲ ਆ, ਉਹ ਬੀਬੀਆਂ ਉੱਧਰ ਇਸ਼ਨਾਨ ਕਰਦੀਆਂ, ਸਿੰਘ ਦੂਸਰੇ ਪਾਸੇ ਕਰਦੇ। ਹਾਂ, ਇੱਥੇ ਬੀਬੀਆਂ ਸਾਰੀਆਂ ਇਸ਼ਨਾਨ ਸਾਹਮਣੇ ਕਰਦੀਆਂ, ਚਿੱਟੀ ਕੰਧ ਦੀਦੀ ਆ, ਇਹਦੇ ਪਰਲੇ ਪਾਸੇ ਅੱਧਾ ਸਰੋਵਰ ਦੂਸਰੇ ਪਾਸੇ। ਇਹ ਸਾਹਮਣੇ ਖਾਲਸਾ ਜੀ ਜੋ ਤੁਸੀਂ ਦੇਖ ਰਹੇ ਹਾਂ, ਇਹ ਬੋਰਡ ਜਿਹੜਾ ਇਹ ਗੁਰਦੁਆਰੇ ਦਾ ਗੁਰੂ ਕੇ ਲਾਹੌਰ ਦਾ, ਇਹ ਵੀ ਗੁਰੂ ਕੇ ਲਾਹੌਰ ਦਾ ਜੋ ਪਹਾੜ ਦੇ ਉੱਪਰ ਨਿਸ਼ਾਨ ਸਾਹਿਬ ਲੱਗਾ ਆ, ਦੇਖ ਰਹੇ ਖਾਲਸਾ ਜੀ। ਬੜੀ ਉੱਚੀ ਪਹਾੜੀ ਆ, ਇੱਕੋ ਪੱਥਰ ਕਾਲੇ ਰੰਗ ਦਾ। ਸਾਰੇ ਸਾਧ ਸੰਗਤ ਇਸ਼ਨਾਨ ਕਰਕੇ ਸਰੋਵਰ ਤੋਂ ਆਪਣੇ ਕੱਪੜੇ ਇੱਥੇ ਆ ਕੇ ਪਾ ਰਹੇ। ਬਾਬਾ ਸੇਵਾ ਸਿੰਘ ਜੀ ਸਰੋਵਰ ਦੀ ਵਿਕਰਮਾਂ ਦੇ ਵਿੱਚ ਸੰਗਤਾਂ ਦੇ ਦਰਸ਼ਨ ਕਰ ਰਹੇ ਨੇ। ਜੀ ਵੱਡੇ ਭਾਗਾਂ ਵਾਲੇ ਹੋ, ਗੁਰਧਾਮਾਂ ਦੀ ਯਾਤਰਾ ਤੇ ਆਏ ਹੋ, ਆਪਣੀ ਯਾਤਰਾ ਨੂੰ ਸਫਲ ਬਣਾਓ, ਆਪਣੀਆਂ ਨੇਕ ਕਮਾਈਆਂ ਵਿੱਚੋਂ ਤਿਲ ਫੁੱਲ ਭੇਟਾ ਕਰਦੇ ਜਾਓ ਜੀ। ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ, ਮਨ ਚੰਨਿਆ ਫਲ ਪਾਵਣਾ ਹੋਮੈ ਵਿੱਚੋਂ ਜਾਏ। ਗੁਰੂ ਕੀ ਪਿਆਰੀ ਸਾਧ ਸੰਗਤ, ਗੁਰੂ ਮਹਾਰਾਜ ਜੀ ਦੀਆਂ ਬਾਣੀਆਂ ਸੁਣੀਆਂ ਸੁੰਦਰ ਮਾਰਤਾ ਵਾਸਤੇ ਗੁਰੂ ਕੀ ਲੰਗੂ ਚਿਤ ਲਾਏ, ਮਾਂਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ ਨਾਨਕ ਦਾਸ, ਮੁਖ ਤੇ ਜੋ ਬੋਲੇ ਇਹਾਂ ਉਹਾਂ ਸੱਚ ਹੋਵੇ। ਗੁਰੂ ਮਹਾਰਾਜ ਦਾ ਇਹ ਪਹਾੜ ਸੀ, ਇੱਥੋਂ ਪਹਾੜ ਕੱਢ ਕੇ ਸਾਰਾ ਗੁਰੂ ਮਹਾਰਾਜ ਸਥਾਨ ਬਣਾਇਆ, ਜਗ੍ਹਾ ਅਧੂਰੀ ਹੈ, ਮਾਇਆ ਦੀ ਬਹੁਤ ਲੋੜ ਆ। ਸਾਧ ਸੰਗਤ ਦੀ ਤਨ ਮਨ ਧਨ ਵੱਧ ਚੜ੍ਹ ਕੇ ਜਦੋਂ ਬਾਬਾ ਜੀ ਤੁਹਾਡੇ ਕੋਲ ਆਉਣ, ਵੱਧ ਤੋਂ ਵੱਧ ਗ੍ਰਾਹੀ ਦਿਆ ਕਰੋ। ਇਹ ਵੀ ਖਾਲਸਾ ਜੀ ਜੋ ਤੁਸੀਂ ਦੇਖ ਰਹੇ ਹਾਂ ਬੋਲੀ, ਇਹਦਾ ਜਲ ਜਿਹੜਾ ਸੀ ਪਹਾੜੀਆਂ ਨੇ ਇੱਥੇ ਆ ਕੇ ਰੁਕਾਵਟ ਪਾਈ। ਪਾਣੀ ਇੱਕ ਸਮਾਂ ਕੋਈ ਇੱਦਾਂ ਦਾ ਹੋ ਗਿਆ, 5-4 ਸਾਲ ਦੀ ਗੱਲ ਵਾ, ਉਹ ਬਾਬਾ ਜੀ ਨੂੰ ਕਿਹਾ ਵੀ ਇੱਥੋਂ ਜਲ ਜਿਹੜਾ ਆ ਸਾਨੂੰ ਪੀਣ ਨੂੰ ਨਹੀਂ ਮਿਲਦਾ, ਤੁਸੀਂ ਬੋਲੀ ਸਾਹਿਬ ਦਾ ਪਾਣੀ ਜਿਹੜਾ ਸਾਨੂੰ ਪੀਣ ਨੂੰ ਦਿਓ। ਬਾਬਾ ਜੀ ਕਹਿੰਦੇ ਵਿੱਚੋਂ ਤੁਸੀਂ ਨਹੀਂ ਭਰ ਸਕਦੇ, ਇਹ ਜੋ ਸਾਹਮਣੇ ਦੇਖ ਰਹੇ ਹਾਂ ਬਾਬਾ ਜੀ ਨੂੰ ਉਹਨਾਂ ਵਾਸਤੇ ਬਣਾ ਦਿੱਤਾ ਪਾਣੀ ਭਰਨ ਵਾਸਤੇ। ਇੱਥੋਂ ਪਹਾੜੀ ਜੇ ਲਾਗੇ ਨਗਰਾਂ ਦੇ ਕੋਈ 2 ਮੀਲ ਉਹ ਸਾਰੇ ਇਸ ਜਗ੍ਹਾ ਤੋਂ ਆ ਕੇ ਪਾਣੀ ਆਪਣੀਆਂ ਗਾਗਰਾਂ ਭਰ ਕੇ ਲਿਜਾ ਰਹੇ ਨੇ। ਇਹ ਵੀ ਗੁਰੂ ਕੇ ਲਾਹੌਰ ਦੀ ਸਰੋਵਰ ਬਾਬਾ ਜੀ ਨੇ ਇਹ ਸਾਰਾ ਤਿਆਰ ਕੀਤਾ। ਇੱਥੋਂ ਵੀ ਪਹਿਲਾਂ ਬੜਾ ਪਹਾੜ ਸੀ, ਸਾਰੇ ਕੱਟ ਕੇ ਇਹ ਬਾਬਾ ਜੀ ਨੇ ਸਰੋਵਰ ਬਣਾਇਆ ਸਾਧ ਸੰਗਤ ਦੇ ਇਸ਼ਨਾਨ ਕਰਨ ਵਾਸਤੇ। ਗੁਰੂ ਕਾ ਲੰਗਰ, ਬੀਬੀਆਂ ਲਾਗੇ ਜੋ ਨਗਰ ਦੀਆਂ ਇੱਥੇ ਨੇ, ਉਹ ਸਾਰੀਆਂ ਪਹਾੜ ਦੀਆਂ ਬੀਬੀਆਂ, ਸਿੰਘਾਂ ਦੀਆਂ,
ਹਿੰਦੂਆਂ ਦੀਆਂ ਬੀਬੀਆਂ ਸਾਰੀਆਂ ਇਹ ਲੰਗਰ ਦੀ ਸੇਵਾ ਕੇ ਚਾਰ ਦਿਨ ਤੋਂ ਕਰ ਰਹੀਆਂ। ਨਿਹੰਗ ਸਿੰਘ ਸਾਹਮਣੇ ਖੜੇ ਨੇ ਪੰਜ ਗੁਰੂ ਕੇ ਲਾਹੌਰ। ਇਹ ਸਾਧ ਸੰਗਤ ਜੀ ਜੋ ਸਾਹਮਣੇ ਤੁਸੀਂ ਦੇਖ ਰਹੇ ਹੋ ਇਹ ਸਾਰੇ ਸੇਵਾਦਾਰ ਆਪਣੇ ਇੱਧਰੋਂ ਸਾਰੇ ਅੰਮ੍ਰਿਤਸਰੋਂ ਲੁਧਿਆਣੇ ਤੋਂ ਦਿੱਲੀ ਤੋਂ ਇਹ ਸਾਰੇ ਹਲਵਾਈ ਇੱਥੇ ਗੁਰੂ ਦੀ ਸੇਵਾ ਕਰ ਰਹੇ ਨੇ ਲੰਗਰ ਦੀ ਹਰ ਸਾਲ ਇੱਥੇ ਆ ਕੇ ਸੇਵਾ ਕਰਦੇ ਤਨ ਮਨ ਧਨ। ਇਹ ਗੁਰੂ ਕੇ ਲਾਹੌਰ ਸੇਵਾਦਾਰ ਨੀਲੀ ਪੱਗ ਵਾਲਾ ਕਰਤਾਰ ਸਿੰਘ ਸਾਰੀ ਮਹਾਰਾਜਸਥਾਨ ਦੀ ਝਾੜੂ ਬਾਹਰੂ ਦੀ ਸੁਬਾਹ ਤੋਂ ਲੈ ਕੇ ਸ਼ਾਮ ਤੱਕ ਸੇਵਾ ਕਰਦੇ ਆ, ਮਾਲ ਡੰਗਰ ਦੀ ਵੀ ਮਹਾਰਾਜਸਥਾਨ ਦੀ ਵੀ ਕੋਈ ਪੈਸਾ ਨਹੀਂ ਲੈਂਦੇ ਕਈਆਂ ਸਾਲਾਂ ਤੋਂ ਸਾਰੀ ਸੇਵਾ ਕਰ ਰਹੇ ਨੇ। ਬਸ ਏਦਾਂ ਇੱਧਰ ਮੂੰਹ ਵੀ ਕਰ ਰਹੇ ਮਾੜਾ ਜਿਹਾ ਥੱਲੇ ਨੂੰ ਦੇਖ ਰਿਹਾ ਏਦਾਂ। ਇਹ ਮਾਈ ਖਾਲਸਾ ਜੀ ਜੋ ਹੈ ਭਾਈ ਥੱਲੇ ਸੇਵਾ ਕਰਦੇ ਆ ਸਾਰੀ ਬਹੁਤ ਢੇਰ ਤੋਂ ਗੁਰੂ ਕੇ ਲਾਹੌਰ ਮਾਲ ਡੰਗਰ ਦੀ ਪਸ਼ੂਆਂ ਦੀ ਸੇਵਾ ਕਰਦੇ ਝਾੜੂ ਬਾਹਰੂ ਲੰਗਰ ਦੀ ਭਾਂਡੇ ਧੋਂਦੇ ਨੇ ਅਨਥੱਕ ਸੇਵਾਦਾਰ ਨੇ ਬਾਬਾ ਸੇਵਾ ਸਿੰਘ। ਇਹ ਖਾਲਸਾ ਜੀ ਸਾਹਮਣੇ ਜੋ ਦੇਖਦੇ ਹੈ ਇਹ ਖੂਹ ਗੁਰੂ ਕੇ ਲਾਹੌਰ ਦਾ ਹੈ ਜਿਸ ਵੇਲੇ ਤਿਆਰ ਕੀਤਾ ਜਿੰਨੇ ਪਹਾੜੀ ਲੋਕ ਸੀ ਲਾਗੇ ਆਸੇ ਪਾਸੇ ਦੇ ਸਾਰੇ ਇੱਥੇ ਆਏ ਇਸ ਪੂਰਨ ਵਾਸਤੇ। ਬਾਬਾ ਜੀ ਕਹਿੰਦੇ ਕੋਈ ਇਹਨੂੰ ਪੂਰ ਨਹੀਂ ਸਕਦਾ, ਸਾਨੂੰ ਜੋ ਮਰਜ਼ੀ ਲਿਖਾ ਲਓ ਅਸੀਂ ਇਹਨੂੰ ਪੂਰ ਨਹੀਂ ਸਕਦੇ। ਇਸ ਕਰਕੇ ਮੁੜ ਕੇ ਉਹ ਸਭ ਚਲੇ ਗਏ, ਵਾਪਸ ਕੋਈ ਨਹੀਂ ਆਇਆ। ਇਹ ਖੂਹ ਦਾ ਜਲ ਹਰੇਕ ਪਾਸੇ ਵਰਤਿਆ ਜਾ ਰਿਹਾ। ਵਾਹਿਗੁਰੂ। ਇਹ ਜੋ ਫੋਟੋ ਸਾਧ ਸੰਗਤ ਜੀ ਤੁਸੀਂ ਦੇਖ ਰਹੇ ਆ ਗੁਰੂ ਕੇ ਲਾਹੌਰ ਜਾਂਦਿਆਂ ਨੂੰ ਰਾਹ ਦੇ ਵਿੱਚ ਪੁਲ ਜੋ ਦੇਖ ਰਹੇ ਸਾਹਮਣੇ ਇਹ ਬਾਬਾ ਸੇਵਾ ਸਿੰਘ ਜੀ ਨੇ ਸਾਰਾ ਆਪ ਤਿਆਰ ਕੀਤਾ। ਇਹ ਪੁਲ ਇੱਥੇ ਬੜੀ ਖੜ ਡੂੰਘੀ ਸੀ ਪਾਣੀ ਦੀ, ਗੱਡੀਆਂ ਜਦੋਂ ਲੰਘਦੀਆਂ ਸੀ ਐਕਸ ਟੁੱਟ ਜਾਂਦੇ ਸੀ, ਪਲਟ ਜਾਂਦੀਆਂ ਸੀ, ਜਗ੍ਹਾ ਬੜੀ ਛੋਟੀ ਸੀ। ਇਹ ਤਾਂ ਬੇਅੰਤ ਮਾਇਆ ਲੱਗੀ ਹੈ ਜੋ ਸਾਹਮਣੇ ਉੱਪਰ ਲੋਰੀ ਦੇਖ ਰਹੇ ਅਤੇ ਖੜੀ ਬੱਸ। ਇਹ 100 ਸਾਲ ਵਾਲਿਆਂ ਨੂੰ ਗੁਰਮੁਖਾਂ ਨੇ ਸੇਵਾ ਵਾਸਤੇ ਦਿੱਤੀ ਸਾਰੀ। ਬਸ ਇਹ ਨਿਸ਼ਾਨ ਸਾਹਿਬ ਦਸਵੇਂ ਪਾਤਸ਼ਾਹ ਦੇ ਸ਼ੇਰੇ ਸਾਹਿਬ ਗੁਰਦੁਆਰੇ ਦਾ ਹੈ ਗੁਰੂ ਕਾ ਲਾਹੌਰ। ਇੱਥੇ ਵੀ ਬਾਬਾ ਸੇਵਾ ਸਿੰਘ ਜੀ ਸੇਵਾ ਕਰਾ ਰਹੇ ਲੰਗਰ ਦੀ। ਜੋ ਸਾਹਮਣੇ ਤੁਸੀਂ ਦੇਖ ਰਹੇ ਹਾਂ ਗੁਰੂ ਕੇ ਲਾਹੌਰ ਬਾਬਾ ਸੇਵਾ ਸਿੰਘ ਜੀ ਸਲਾਮ ਬਣਾ ਰਹੇ ਨੇ। ਹਾਲੇ ਬਹੁਤ ਸਾਰੀ ਅਧੂਰੀ ਪਈ ਆ, ਪਹਾੜੀ ਕੱਟ ਕੇ ਇਹ ਜਗ੍ਹਾ ਸਾਰੀ ਬਣਾਈ ਹੈ। ਇੱਥੇ ਕਠਿਨ ਬੜੀ ਕਠਿਨ ਸੇਵਾ ਆ ਇਸ ਜਗ੍ਹਾ 'ਤੇ, ਚਾਰ ਪਾਸੇ ਪਹਾੜ ਹੈ ਸਾਰੇ ਪੱਥਰ ਦਾ। ਸੰਗਤ ਬੇਅੰਤ ਟਰੱਕਾਂ 'ਤੇ ਟਰੈਕਟਰਾਂ 'ਤੇ ਸਾਰੀ ਪੈਦਲ ਗੁਰੂ ਮਹਾਰਾਜ ਦਰਸ਼ਨ ਕਰਨ ਵਾਸਤੇ ਆ ਰਹੀ। ਗੁਰੂ ਕੇ ਲਾਹੌਰ ਨੂੰ ਸਾਰੀ ਸਾਧ ਸੰਗਤ ਦਰਸ਼ਨਾਂ ਵਾਸਤੇ ਆ ਰਹੇ ਨੇ ਪੈਦਲ ਆ ਰਹੇ। ਇਹ ਖਾਲਸਾ ਜੀ ਸਾਹਮਣੇ ਜੋ ਤੁਸੀਂ ਇਹ ਪੁਲ ਦੇਖਦੇ ਆ ਗੁਰੂ ਕੇ ਲਾਹੌਰ ਖਾਲਸਾ ਜੀ ਜੋ ਸਾਹਮਣੇ ਤੁਸੀਂ ਇਹ ਪੁਲ ਦੇਖਦੇ ਆ ਇਹ ਗੁਰੂ ਕੇ ਲਾਹੌਰ ਦਾ ਬਾਬਾ ਸੇਵਾ ਸਿੰਘ ਜੀ ਨੇ ਬਣਾਇਆ। ਇੱਥੇ ਪਾਣੀ ਹਰ ਮੌਕੇ ਬਰਸਾਤ ਦਾ ਬਹੁਤ ਸਾਰਾ ਲੰਘਦਾ ਰਹਿੰਦਾ। ਇਸ ਪੁਲ ਦੇ ਉੱਪਰ ਲੰਘ ਕੇ ਦਸਵੇਂ ਪਾਤਸ਼ਾਹ ਜੀ ਦਾ ਜੋ ਸਥਾਨ ਉੱਪਰ ਹੈ ਜਿੱਥੇ ਮਹਾਰਾਜ ਸ਼ਾਦੀ ਹੋਈ ਜੋ ਉੱਪਰ ਤੁਸੀਂ ਨਜ਼ਰ ਆ ਰਿਹਾ ਇਸ ਜਗ੍ਹਾ ਦੇ
ਉੱਪਰ ਲੰਘ ਕੇ ਪੁਲ ਤੋਂ ਉੱਪਰ ਦਰਸ਼ਨ ਕਰਨ ਵਾਸਤੇ ਮਹਾਰਾਜ ਦੇ ਸਾਧ ਸੰਗਤ ਜਾ ਰਹੇ ਥੱਲੇ ਵਾਹਿਗੁਰੂ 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 ਇਹ ਸਾਰੇ ਯਾਤਰੂ ਪੁਲ ਦੇ ਉੱਪਰ ਦੀ ਮਹਾਰਾਜ ਦੇ ਦਰਸ਼ਨ ਵਾਸਤੇ ਜਾ ਰਹੇ ਇਹ ਸਾਰੇ ਗੁਰੂ ਕੇ ਲਾਹੌਰ ਦੇ ਇਹ ਸਾਹਮਣੇ ਪਹਾੜ ਬੜੇ ਉੱਚੇ ਉੱਚੇ ਨਜ਼ਰ ਆ ਰਹੇ ਨੇ ਬੜੀ ਅਟੰਕ ਸੇਵਾ ਇਹ ਸਾਹਮਣੇ ਜੋ ਦੇਖਦੇ ਆ ਇੱਥੇ ਪਹਾੜ ਸੀ ਸਾਰਾ ਸੇਵਾਦਾਰ ਨੂੰ ਕੱਟ ਕੱਟ ਕੇ ਇਹ ਛੋਟਾ ਬਗੀਚਾ ਬਣਾਇਆ ਇਹਦੇ ਵਿੱਚ ਮਾਲਟਿਆਂ ਦੇ ਸੰਤਰਿਆਂ ਦੇ ਖਰਬੂਜਿਆਂ ਦੇ ਬੂਟੇ ਲੱਗੇ ਜਿਹੜੇ 12 ਮਹੀਨੇ ਇਹ ਮਾਲਟੇ ਇੱਕੋ ਬੂਟੇ ਤੋਂ ਉੱਤਰਦੇ ਨੇ ਇੱਕ ਪਾਸੇ ਪੱਕੇ ਇੱਕ ਪਾਸੇ ਕੱਚੇ ਦੂਸਰੇ ਪਾਸੇ ਲੱਗ ਰਹੇ ਨੇ ਇਹ ਵੀ ਜੋ ਖਾਲਸਾ ਜੀ ਤੁਸੀਂ ਦੇਖ ਰਹੇ ਹਾਂ ਗੁਰੂ ਕੇ ਲਾਹੌਰ ਦੀ ਇਹ ਸਾਰੀ ਸਿਨਰੀ ਹੈ ਥੱਲਿਓਂ ਪੱਥਰ ਦੀ ਚੜ੍ਹਾਈ ਕਰਕੇ ਉੱਪਰ ਤੱਕ ਸੇਵਾਦਾਰ ਇਸੇ ਤਰ੍ਹਾਂ ਸੇਵਾ ਕਰ ਰਹੇ ਨੇ ਬੜੀ ਕਠਿਨ ਸੇਵਾ ਹੈ ਗੁਰੂ ਕਾ ਲਾਹੌਰ ਗੁਰੂ ਕਾ ਲਾਹੌਰ ਮਹਾਰਾਜ ਦਾ ਸਥਾਨ ਹੈ ਸਾਹਮਣੇ ਨਿਸ਼ਾਨ ਸਾਹਿਬ ਜੋ ਦੇਖ ਰਹੇ ਹਾਂ ਸਾਧ ਸੰਗਤ ਜੀ ਆਸੇ ਪਾਸੇ ਚਾਰ ਛਪੇਰੇ ਪਹਾੜ ਬੜੀ ਉੱਚੀ ਉੱਚੀ ਚੋਟੀ ਦਾ ਇੱਥੇ 1700 ਵਿਘਾ 10ਵੇਂ ਪਾਤਸ਼ਾਹ ਜਿਸ ਵੇਲੇ ਗੁਰੂ ਕਾ ਲਾਹੌਰ ਮਹਾਰਾਜ ਸ਼ਾਦੀ ਕਰਾਉਣੀ ਸੀ ਇਸ ਜਗ੍ਹਾ 'ਤੇ ਪਹਿਲੋਂ ਜਗ੍ਹਾ ਸਾਰੀ ਖਰੀਦੀ ਗਈ 1700 ਵਿਘਾ ਸਾਹਸੰਗੀ ਜੋ ਸਾਹਮਣੇ ਤੁਸੀਂ ਨਜ਼ਰ ਇਹ ਸਥਾਨ 10ਵੇਂ ਪਾਤਸ਼ਾਹ ਦੇਖ ਰਹੇ ਹਾਂ ਜਿਸ ਵੇਲੇ ਮਹਾਰਾਜ ਸ਼ਾਦੀ ਕਰਾਉਣ ਗੁਰੂ ਕੇ ਲਾਹੌਰ ਆਏ ਸੀ ਇਸ ਜਗ੍ਹਾ 'ਤੇ ਪੰਡਤਾਂ ਨੇ ਕਿਹਾ ਸੀ ਸਮੁੰਦਰ ਦਾ ਪਾਣੀ ਚਾਹੀਦਾ ਖਾਰਾ ਫਿਰ ਤੁਹਾਡੀ ਸ਼ਾਦੀ ਇੱਥੇ ਹੋ ਸਕਦੀ ਹੈ ਮਹਾਰਾਜ ਨੇ ਵਰਸ਼ਾ ਮਾਰ ਕੇ ਕਿਹਾ ਪੰਡਤ ਜੀ ਸਮੁੰਦਰ ਦਾ ਪਾਣੀ ਤੁਹਾਨੂੰ ਖਾਰਾ ਦੇ ਦਿੰਦੇ ਵਰਸ਼ਾ ਮਾਰਿਆ ਜੋ ਸਾਹਮਣੇ ਨਜ਼ਰ ਆ ਰਿਹਾ ਉਸ ਜਗ੍ਹਾ 'ਤੇ ਮਹਾਰਾਜ ਵਰਸ਼ਾ ਮਾਰ ਕੇ ਪਾਣੀ ਕੱਢਤਾ ਖਾਰਾ ਜਿੱਥੇ ਅੱਗੇ ਤੁਸੀਂ ਦੇਖ ਰਹੇ ਹੋ ਸਾਹਮਣੇ ਸਥਾਨ ਮਹਾਰਾਜ ਉੱਥੇ ਵੀ ਪੰਡਤਾਂ ਨੇ ਇਸੇ ਤਰ੍ਹਾਂ ਕਿਹਾ ਸੀ ਗੰਗਾ ਦਾ ਜਲ ਚਾਹੀਦਾ ਉੱਥੇ ਮਹਾਰਾਜ 3 ਵਰਸ਼ੇ ਮਾਰ ਕੇ ਤਿੰਨਾਂ ਜਗ੍ਹਾ ਦਾ ਪਾਣੀ ਕੱਢਦਾ ਬੜਾ ਪਵਿੱਤਰ ਹੈ ਉਹ ਹੀ ਸਰੋਵਰ ਦੇ ਵਿੱਚ ਪੈ ਰਿਹਾ ਹੋਰ ਪਹਾੜੀ ਇਲਾਕੇ ਜਿੰਨੇ ਵੀ ਇੱਥੇ ਲਾਗੇ ਪਿੰਡ ਆ ਸਾਰੇ ਇੱਥੋਂ ਆ ਕੇ ਪਾਣੀ ਪੀਣ ਵਾਸਤੇ ਲਿਜਾ ਰਹੇ ਨੇ ਸਾਹਮਣੇ ਖਾਲਸਾ ਜੀ ਜੋ ਤੁਸੀਂ ਫਿਲਮ ਦੇਖ ਰਹੇ ਹਾਂ ਉਹ ਨਜ਼ਰ ਆ ਰਿਹਾ ਲੰਗਰ ਉੱਥੇ ਪੱਕ ਰਿਹਾ 10ਵੇਂ ਪਾਤਸ਼ਾਹ ਗੁਰੂ ਕੇ ਲਾਹੌਰ ਦਾਲ ਸਬਜ਼ੀ ਬਣ ਰਹੀ ਹੈ ਜੋ ਚਿੱਟਾ ਨਜ਼ਰ ਉਹ ਬਿਲਡਿੰਗ ਆਉਂਦੀ ਨਜ਼ਰ ਆਉਂਦੀ ਆ ਉਹ ਮਹਾਰਾਜ ਦਾ ਇੱਥੇ ਲੰਗਰ ਬਾਬਾ ਸਿੰਘ ਖਾਲਸਾ ਜੀ ਜੋ ਤੁਸੀਂ ਦੇਖ ਰਹੇ ਹਾਂ ਇਹ ਸਾਰੇ ਗੁਰੂ ਕੇ ਲਾਹੌਰ ਦਾ ਇਹ ਸੀਨ ਹੈ ਇਹ ਸਾਰੀ ਇੱਥੇ ਸਬਜ਼ੀ ਭਾਜੀ ਬੀਜੀ ਜਾ ਰਹੀ ਹੈ ਮਾਲਟਿਆਂ ਦੇ ਬੂਟੇ ਖਰਬੂਜਿਆਂ ਦੇ ਹੋਰ ਕਈ ਤਰ੍ਹਾਂ ਦੇ ਫਲ ਇੱਥੇ ਆਈ ਗਏ ਸਾਧ ਸੰਗਤ ਨੂੰ ਵਰਤਾਏ ਜਾਂਦੇ ਨੇ
ਇਹ ਗੁਰੂ ਕੇ ਲਾਹੌਰ ਦੇ ਮਹਾਰਾਜ ਦਾ ਗੁੰਮਟ ਦੀ ਫੋਟੋ ਨਜ਼ਰ ਆ ਰਹੀ ਤੁਹਾਨੂੰ ਸਤਸੰਗ ਜੀ। ਲਾਹੌਰ ਜੀ, ਇਸ ਮਹਾਨ ਸਥਾਨ ਦੀ ਸੇਵਾ, ਸੇਵਾ ਦੇ ਮਹਾਨ ਪੁੰਜ ਸ਼੍ਰੀਮਾਨ ਸੰਤ ਬਾਬਾ ਸੇਵਾ ਸਿੰਘ ਜੀ ਕਿਲਾ ਆਨੰਦਗੜ੍ਹ ਵਾਲੇ ਕਰਾ ਰਹੇ ਨੇ। ਆਪ ਸਰਬੱਤ ਮਾਈ ਭਾਈ ਨੂੰ ਵੀ ਬੇਨਤੀ ਕੀਤੀ ਜਾਂਦੀ ਹੈ, ਆਪਣੀਆਂ ਕਿਰਤ ਕਮਾਈਆਂ ਵਿੱਚ ਤਿੰਨ ਫੁੱਲ ਪੇਟਾ ਕਰਦੇ ਜਾਓ। ਇਸ ਮਹਾਨ ਸਥਾਨ ਤੇ ਮੇਰੇ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਆਨੰਦ ਕਾਰਜ ਮਾਤਾ ਜੀਤ ਕੌਰ ਜੀ ਨਾਲ ਹੋਇਆ ਸੀ। ਇਸ ਗੁਰਦੁਆਰੇ ਤੋਂ ਇਲਾਵਾ ਬਾਈ ਹੋਰ ਗੁਰਦੁਆਰਿਆਂ ਦੀ ਸੇਵਾ ਸ਼੍ਰੀਮਾਨ ਸੰਤ ਬਾਬਾ ਸੇਵਾ ਸਿੰਘ ਜੀ ਕਰਾ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਇਹ ਸਾਹਮਣੇ ਖਾਲਸਾ ਜੀ ਜੋ ਤੁਸੀਂ ਨਜ਼ਰ ਇਹ ਦੇਖ ਰਹੇ ਹਾਂ, ਇਹ ਬੜੀ ਦੁਆਰ ਪੱਥਰ ਦੀ ਬਣ ਰਹੀ ਹੈ ਗੁਰੂ ਕੇ ਲਾਹੌਰ ਦੀ। ਬਾਬਾ ਸੇਵਾ ਸਿੰਘ ਜੀ ਇਹ ਸੇਵਾ ਕਰਾ ਰਹੇ ਨੇ। ਗੁਰੂ ਕਾ ਲਾਹੌਰ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਇਹ ਗੁਰੂ ਕੇ ਲਾਹੌਰ ਦੇ ਇਹ ਬਗੀਚੀ ਲਾਈ ਸੇਵਾਦਾਰਾਂ ਨੇ, ਇਹ ਰੈਂਟ ਖਰਬੂਜਿਆਂ ਦੀ ਸਾਹਮਣੇ ਜੋ ਦੇਖ ਰਹੇ ਤੁਸੀਂ, ਇਹ ਜਾਮੂਆਂ ਦੇ ਬੂਟੇ, ਮਾਲਟਿਆਂ ਦੇ, ਕੇਲਿਆਂ ਦੇ, ਇਹ ਸਾਰੇ ਇੱਥੇ ਸੇਵਾਦਾਰ ਲਾ ਰਹੇ ਸਾਧ ਸੰਗਤ ਦੇ। ਸਾਰਾ ਜਲ ਨਿਕਲਦਾ ਹੈ ਲੰਗਰ ਵਾਸਤੇ ਗੁਰੂ ਕੇ ਲਾਹੌਰ ਬੋਲੀ ਸਾਹਿਬ। ਉਸੇ ਬਾਬਾ ਜੀ ਚੱਲ ਕੇ ਫੋਟੋ ਖਿੱਚੋ। ਸੱਚੇ ਪਾਤਸ਼ਾਹ ਜੀ ਦੀ ਕਿਰਪਾ, ਦਸਵੇਂ ਪਾਤਸ਼ਾਹ ਇਸ ਜਗ੍ਹਾ ਦੇ ਚਰਨ ਪਾਕ ਪਵਿੱਤਰ ਕੀਤੀ ਇਹ ਸਾਰੀ ਧਰਤੀ। ਇਹ ਜੋ ਮਾਈਆਂ ਸਾਹਮਣੇ ਤੁਸੀਂ ਨਜ਼ਰ ਦੇਖ ਰਹੇ ਸਾਧ ਸੰਗਤ ਜੀ, ਗੁਰੂ ਕੇ ਲਾਹੌਰ, ਇਹ ਲੰਗਰ ਦੀ ਸਾਰੀ ਸੇਵਾ ਹੋ ਰਹੀ। ਬਾਬਾ ਇਹ ਖਾਲਸਾ ਜੀ ਸਾਹਮਣੇ ਜੋ ਤੁਸੀਂ ਦੇਖ ਰਹੇ ਹਾਂ ਪਹਾੜ, ਇਹ ਕੀਰਤਨਪੁਰ ਸਾਹਿਬ ਮਹਾਰਾਜ ਦਾ ਜਿੱਥੇ ਗੁਰੂ ਕਾ ਬਾਗ ਸੀ ਛੇਵੇਂ ਪਾਤਸ਼ਾਹ ਦਾ, ਉਹ ਜਗ੍ਹਾ ਹੈ ਥੱਲੇ ਵਾਲੀ ਸਾਰੀ। ਇੱਥੇ ਹੁਣ ਬਾਬਾ ਸੇਵਾ ਸੋਹਣੀ ਨਵਾਂ ਬਾਗ ਲਗਾ ਰਿਹਾ ਹੈ। ਦੇਖੋ
सेवा सिंह जी सारी सेवा करा रहे हैं। ऊपर शीशा लग चुका है, बेअंत माया की लोड़ है, बद चढ़ के इसलिए खालसा जी महाराज स्थान की यह जड़ी चिगाट है संखमल मल की पांच हजार की कली है। ये दरवाजा जड़ा है यदा बखरी कीमत है। इसी तरह शीशा जड़ा बड़े कीमती लग चुका है, होर हाले लगना थले सारे संख मल मल दकर्मा भी लगनी। ये खालसा जी सामने तुसी देख रहे हैं कीर्तनपुर साहब गुरु हरगोबिंद साहब हरकृष्ण साहब जी का स्थान, इसकी सेवा हो रही बाबा सेवा सिंह जी करा रहे हैं। ये निशान साहब है, ये गुरु हरगोबिंद साहब महाराज का स्थान है दमदमा साहब। ये हुण सारा टह चुका है, सोहना बनाउणा चाहिए संगतां नूं। ते ये महाराज का हरमंदिर साहब गुरुद्वारा, ये गुरुद्वारा हरमंदिर साहब, ये पुहारा लागे महाराज दे गुरु हरगोबिंद साहब जी आउंदे थे तीसरी जी, हाँ इशनान इत्थे करदे रहे। ते आ जिहड़ा ये बाग सी महाराज दा, जिथे दुखियां दे दुख दूर होंदे से, ये भी बाग हुण लाउण लगे आ। इहदी जमीन ठीक कहिंदी आ, कंधां बणाईआं ते चार चपेरे ठीक। बाबा जी छड्ड महाराज दे वक्त एक कोट साहब इन कहते थे, चार जिदा किले दे कोट होंगे एक कोट से जी। ते ए महाराज दे गुरु साहब दे वेले दी इत्थे द्वार सी, इधर लंगर होंदा सी। हाँ जी, इत्थे फिर इधर थड़ा साहब हो रहा बुरज दा, ए कोट दा बुरज, चार बुरज इदा दे होंदे चार चपेरे, एक रह गया। क्यों मिस्त्री जी मैदान किया सारा ही सिर्फ अदर तुम दस लगा। आ जरा आ थड़ा साहब है ना, ए निशान साहब वाला, इस तरह ये निशान साहब है जी थड़ा साहब संदर अंदर, ये संदर आओ जरा थड़ा साहब है, इन्ना ही थड़ा साहब से अंदर मसूटियां चार चवेरे जमीन सी। मैं इतने मत्था टेक नहीं आता, फिर गुरु साहब का कोट साहब इतने कंध हो, मैं बाहरों मत्था टेक लस ये महाराज का कोट साहब का स्थान है। इतने महाराज सत्रह साल से छे पातशाह जी बैठे ने इस तखत, सोलह साल सतारह साल गुरु हरराज साहब जी बैठे ने। ये स्थान है इतने गुरु हर गुरु तेग बहादुर जी ने गुरगद्दी भी इतने हुई है। ये महाराज का वो स्थान है, बड़ा भारी स्थान है, जिसके बारे सारे तीन गुरु नानक चरण पाए। वाहिगुरु जी खालसा ते वाहिगुरु जी ए मिस्त्री बोलेगा बाबा जी बोलो मिस्त्री ए जगह छेवें पातशाह का कीर्तनपुर साहब महाराजा तख्त साहब कोट भी ये बोलिया जाता पिछला। बाबा सेवा सुनी कहते कोट भी महाराज का यो सी, पुरानी इमारत बहरले पासे हले वो निक्की इटा की खड़ी है। बाबा सेवा सिंह जी होर सारे सेवादार महाराज तख्त के उपर दर्शन करने वास्ते जा रहे हैं।
ਸਥਾਨ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦਾ ਹੈ। ਬਾਬਾ ਸੇਵਾ ਸਿੰਘ ਜੀ ਖੜ੍ਹੇ ਨੇ, ਉਹਨਾਂ ਲਾਗੇ ਉੱਪਰ ਖੜ੍ਹੇ ਨੇ, ਉਹਨਾਂ ਲਾਗੇ ਕੋਟ ਵਾਲੇ ਮਿਸਤਰੀ ਸਾਹਿਬ ਹੈ। ਸਾਰੇ ਗੁਰਦੁਆਰੇ ਸਥਾਨ ਦਾ ਜੋ ਨਕਸ਼ਾ ਬਣਾ ਰਹੇ ਉਹ ਆਪ ਬਣਾ ਰਹੇ, ਉਹ ਸੇਵਾਦਾਰ ਸਾਰੇ ਮਹਾਰਾਜ ਦੇ ਤਖ਼ਤ ਦੇ ਉੱਪਰ ਦਰਸ਼ਨ ਸਾਹ ਸੰਗਤ ਨੂੰ ਦੇ ਰਹੇ ਨੇ। ਸਾਰੀਆਂ ਲੰਗਰ ਦੀ ਸੇਵਾ ਕਰਦੀਆਂ ਆਈਆਂ ਮਹਾਰਾਜ ਸਬਜੀ ਭਾਜੀ ਸਿੰਘ ਮਾਈਆਂ ਸਾਰੇ ਕੱਟ ਰਹੇ ਨੇ। ਸ੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਨੇ ਇਸ ਤਖ਼ਤ ਦੇ ਨਾਮ ਸਿਰਫ ਪੀਰੀ ਪੀਰੀ ਦਾ ਰੱਖਿਆ, ਜਿਸ ਤੇ ਬਿਲਾਸਪੁਰ ਵਿੱਚ ਲਿਖਿਆ ਪੀਰੀ ਮੀਰੀ ਪੀਰੀ ਦਾ ਤਖ਼ਤ ਬਣਾਓ। ਗੁਰੂ ਪ੍ਰਤਾਪ ਸੂਰਜ ਪ੍ਰਕਾਸ਼ 8 ਅੰਕ ਪੱਤਰ ਦੇ ਵਿੱਚ ਇਸ ਤਖ਼ਤ ਦੀ ਮੀਰੀ ਪੀਰੀ ਸਾਹਿਬ ਦੀਆਂ ਇਤਿਹਾਸਿਕ ਮਹਾਨਤਾਵਾਂ ਸੰਮਤ 1916-1991 ਵਿਸਾਖ ਨੂੰ ਸ੍ਰੀ ਤਖ਼ਤ ਮੀਰੀ ਪੀਰੀ ਸਾਹਿਬ ਦੇ ਵਿਰਾਜਮਾਨ ਹੋਏ। ਲਗਭਗ 11 ਸਾਲ ਉਸ ਉੱਤੇ ਗੁਰਤਾ ਅਤੇ ਆਤ ਪਾਤਸ਼ਾਹੀ ਕਰਕੇ ਸੰਮਤ 1701 ਚਿੱਤ ਸੁਧੀ 5 ਨੂੰ ਜੋਤੀ ਜੋਤ ਸਮਾਏ। ਹਜ਼ੂਰ ਇਸ ਤਖ਼ਤ ਦੀ ਸਿਰਜਣਾ ਕਰਕੇ ਉੱਤੇ ਵਿਰਾਜਮਾਨ ਨਾ ਹੁੰਦੇ ਤਦ ਵਿਰੋਧੀਆਂ ਨੇ ਆਖਣਾ ਸੀ ਕਿ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਅਤੇ ਤਖ਼ਤ ਛੱਡ ਕੇ ਸਧਾਰਨ ਸੰਤ ਦੀ ਤਰ੍ਹਾਂ ਸਾਲ ਬਤੀਤ ਕੀਤੇ ਗਏ ਕਰਦੇ ਰਹੇ। ਸ੍ਰੀ ਗੁਰੂ ਹਰਿਰਾਏ ਸਾਹਿਬ ਜੀ ਇਸੇ ਤਖ਼ਤ ਮੀਰੀ ਪੀਰੀ ਤਖ਼ਤ ਸਾਹਿਬ ਦੇ ਜੀ ਉੱਤੇ ਚੇਤ ਵਧੀ 83 ਸੰਮਤ 1701 ਨੂੰ ਵਿਰਾਜਮਾਨ ਹੋ ਕੇ 17 ਸਾਲ 6 ਮਹੀਨੇ 9 ਦਿਨ 19 ਦਿਨ ਗੁਰਿਆਈ ਵਿੱਚ ਸਰੀਰ ਰੱਖ ਕੇ ਸੰਮਤ 1718 ਤੱਕ ਇਸ ਸੁਧੀ 9 ਐਤਵਾਰ 6 ਘੜੀਆਂ ਦਿਨ ਰਹਿੰਦੇ ਜੋਤੀ ਜੋਤ ਸਮਾਏ। ਤਥਾ ਤਖ਼ਤ ਹਰ ਆਏ ਸਾਦੇ ਦਾਨ ਦੇਤ ਦਾਨ ਬਹਰੇ ਸਹਾਏ। ਗੁਰੂ ਪ੍ਰਤਾਪ ਸੂਰਜ ਪ੍ਰਕਾਸ਼ ਸੂਰਜ ਰਾਸ 10 ਅੰਕ ਵਿੱਚ 12 ਇਸੇ ਤਖ਼ਤ ਸ੍ਰੀ ਮੀਰੀ ਪੀਰੀ ਸਾਹਿਬ ਜੀ ਉੱਤੇ ਸ੍ਰੀ ਸਤਿਗੁਰੂ ਹਰਕ੍ਰਿਸ਼ਨ ਸਾਹਿਬ ਜੀ ਤਖ਼ਤ ਸੰਮਤ 1718 ਨੂੰ ਵਿਰਾਜਮਾਨ ਹੋ ਕੇ 2 ਸਾਲ 5 ਮਹੀਨੇ 20 ਦਿਨ ਗੁਰਿਆਈ ਵਿੱਚ ਸਰੀਰ ਰੱਖ ਕੇ ਸੰਮਤ 1721 ਚੇਤ ਸੁਦੀ 14 ਬੁੱਧਵਾਰ ਨੂੰ 2 ਘੜੀਆਂ ਰਾਤ ਗਈ ਜੋਤੀ ਜੋਤ ਸਮਾਏ। ਇਸੇ ਸ੍ਰੀ ਤਖ਼ਤ ਮੀਰੀ ਪੀਰੀ ਸਾਹਿਬ ਉੱਤੇ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਪਾਤਸ਼ਾਹੀ 8 ਵਿਸਾਖ ਸੰਮਤ 1721 ਵਿਸਾਖ ਵਧੀ 13 ਨੂੰ ਵਿਰਾਜਮਾਨ ਹੋ ਕੇ ਜਗਤ ਕਲਿਆਣ ਕਰਦੇ ਰਹੇ। 17 ਸਾਲ 7 ਮਹੀਨੇ 21 ਦਿਨ ਗੁਰਿਆਈ ਵਿੱਚ ਸਰੀਰ ਰੱਖ ਕੇ ਜੋਤੀ ਜੋਤ ਸਮਾਏ। ਨੋਟ ਬਾਬੇ ਬਕਾਲੇ ਹਜ਼ੂਰ ਦੇ ਸ੍ਰੀ ਸਤਿਗੁਰੂ ਪ੍ਰਗਟ ਹੋਣ 'ਤੇ ਕੇਵਲ ਐਲਾਨ ਹੋਇਆ ਸੀ, ਸ੍ਰੀ ਗੁਰਗਾਈ ਤਿਲਕ ਇਸੇ ਉਪਰੋਕਤ ਤਖ਼ਤ ਉੱਤੇ ਹੋਇਆ ਸੀ। ਸ੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਜੀ ਵੀ ਹਰਾਏ ਇਸ ਤਖ਼ਤ ਮੀਰੀ ਪੀਰੀ ਸਾਹਿਬ ਉੱਤੇ ਅਸੀਨ ਹੁੰਦੇ ਰਹੇ। ਲੇਖਕ ਗਿਆਨੀ ਗੁਰਬਚਨ ਸਿੰਘ ਵੈਦ ਰੁੜ ਕੇ ਕੀਰਤਨਪੁਰ ਸਾਹਿਬ ਛੇਵੇਂ ਪਾਤਸ਼ਾਹ ਦਾ ਇਹ ਲੰਗਰ ਹੈ, ਦਾਲ ਬਣ ਰਹੀ ਹੈ, ਸੇਵਾਦਾਰ ਸੇਵਾ ਕਰ ਰਿਹਾ ਹੈ। ਮਾਈਆਂ ਸਾਹ ਸੰਗਤ ਜੋ ਸਾਹਮਣੇ ਤੁਸੀਂ ਇਹ ਦੇਖ ਰਹੇ ਹੋ ਇਮਾਰਤ ਬਣਦੀ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਕੀਰਤਨਪੁਰ ਸਾਹਿਬ ਇੱਥੇ ਜਾ ਕੇ ਤੀਰ ਮਾਰਿਆ ਸੀ, ਉਸ ਜਗ੍ਹਾ ਦੀ ਸੇਵਾ
ਬਾਬਾ ਸੇਵਾ ਸਿੰਘ ਜੀ ਕਰਾ ਰਹੇ ਨੇ। ਇਹ ਨਿਸ਼ਾਨ ਸਾਹਿਬ ਜਿੱਥੇ ਮਹਾਰਾਜ ਨੇ ਜਾ ਕੇ ਤੀਰ ਮਾਰਿਆ ਸੀ, ਇਹ ਉੱਪਰ ਜਗ੍ਹਾ ਹੈ। ਜੋ ਸਾਹਮਣੇ ਨਿਸ਼ਾਨ ਸਾਹਿਬ ਦੇਖ ਰਹੇ ਹਾਂ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਇਸ ਜਗ੍ਹਾ 'ਤੇ ਬੈਠ ਕੇ ਤੀਰ ਮਾਰਿਆ ਸੀ। ਬਾਬਾ ਸੇਵਾ ਸਿੰਘ ਜੀ ਇਹ ਸਾਰੀ ਸੇਵਾ ਕਰਾ ਰਹੇ ਨੇ। ਥੱਲੇ ਨੀ ਦੇਖੋ, ਇਸ ਵੇਲੇ ਸੇਵਾ ਸੀਮਿੰਟ ਦੀ ਸਾਰੀ ਚਿਣਾਈ ਆ। 200 ਫੁੱਟ ਦੇ ਕਰੀਬ ਇਹ ਉਚਾਈ ਹੋਣੀ ਹੈ। ਕਿਸੇ ਦੀ ਬਹੁਤ ਜ਼ਰੂਰਤ ਆ, ਕੋਈ 2 ਬੋਰੀਆਂ 10 ਬੋਰੀਆਂ ਇਸ ਤਰ੍ਹਾਂ ਲਿਖਾ ਰਿਹਾ, ਕੋਈ 500 ਪਾਉਂਡ, ਕੋਈ ਕਿੰਨਾ ਇਸ ਤਰ੍ਹਾਂ ਦੇ ਰਿਹਾ। ਇੱਥੇ ਲੱਖਾਂ ਦੀ ਗਿਣਤੀ 'ਚ ਮਾਇਆ ਦੀ ਲੋੜ ਹੈ। ਹੋਰ ਵੀ ਇਸੇ ਤਰ੍ਹਾਂ ਹਰੇਕ ਗੁਰਦੁਆਰੇ ਬੜੀ ਭਾਰੀ ਤੋਂ ਭਾਰੀ ਸੇਵਾ ਹੋ ਰਹੀ ਆ। ਤਨੋ ਮਨੋ ਸਾਧ ਸੰਗਤ ਜੀ ਸੇਵਾ ਕਰੋ, ਵੱਧ ਚੜ੍ਹ ਕੇ ਹਿੱਸਾ ਲਓ, ਮੁੜ ਕੇ ਇਹ ਸੇਵਾ ਹੱਥ ਨਹੀਂ ਆਉਣੀ। ਇਹ ਸਾਰਾ ਕੀਰਤਨਪੁਰ ਸਾਹਿਬ ਜੋ ਸਾਹਮਣੇ ਤੁਸੀਂ ਦੇਖ ਰਹੇ ਆ, ਸਾਰਾ ਕੀਰਤਨਪੁਰ ਦਾ, ਸ਼ਹਿਰ ਦਾ, ਗੁਰਦੁਆਰਿਆਂ ਦਾ ਸਾਰਾ ਹੀ ਇਹ ਸੀਨ ਹੈ। ਇਹ ਸਥਾਨ ਬਾਬਾ ਗੁਰਦਿੱਤਾ ਜੀ ਦਾ ਹੈ, ਕੀਰਤਨਪੁਰ ਸਾਹਿਬ ਮਹਾਰਾਜ ਬਾਬਾ ਗੁਰਦਿੱਤਾ ਜੀ ਇੱਥੇ ਜੋਤੀ ਜੋਤ ਸਮਾਏ ਇਸ ਨਿੰਮ ਦੇ ਥੱਲੇ। ਆਪ ਜੀ ਦਰਸ਼ਨ ਕਰਕੇ ਆਏ ਤਾਂ ਉੱਥੇ ਪਹਿਲਾਂ ਸਾਈਂ ਬੁਣ ਸ਼ਾਹ ਫਕੀਰ ਅਰਬ ਦੇਸ਼ ਤੋਂ ਆ ਕੇ ਉੱਥੇ ਹੀ ਬੈਠੇ ਸੀਗੇ। ਉੱਥੋਂ ਬੈਠੇ ਹੋ 550 ਸਾਲ ਬੈਠ ਕੇ ਤਪੱਸਿਆ ਕੀਤੀ। ਇਹਦੇ ਮਿਲਣ ਵਾਸਤੇ ਬਾਬਾ ਗੁਰੂ ਨਾਨਕ ਸਾਹਿਬ ਪਹੁੰਚੇ ਤਾਂ ਇਹਨਾਂ ਨੂੰ ਦੁੱਧ ਮਿਲ ਕੇ ਗੁਰੂ ਸਾਹਿਬ ਨੂੰ ਭੇਟਾ ਕੀਤੀ ਅਤੇ ਗੁਰੂ ਸਾਹਿਬ ਜੀ ਕਹਿਣ ਲੱਗੇ, ਸਾਈਂ ਜੀ ਤੁਹਾਡਾ ਦੁੱਧ ਸਾਨੂੰ ਪ੍ਰਵਾਨ ਹੈ, ਤੋ 6ਵੇਂ ਜਾਮੇ ਪੀਵੇਂਗੇ ਆ ਕੇ। ਤਾਂ ਦੁੱਧ ਲੱਗੇ, ਬਾਬਾ ਜੀ ਤੁਹਾਡੇ ਵਚਨ ਮੈਂ ਅਟਾਲਤਾ ਨਹੀਂ ਕਰ ਸਕਦਾ, ਪਰ ਗੱਲ ਇੱਕ ਹੈ, ਜਿਹੜੀ ਇਸ ਵੇਲੇ ਮੇਰੀ ਯਾਰ ਜੋ ਹੈ ਤੋ 550 ਸਾਲ ਦੀ ਹੋ ਚੁੱਕੀ ਵੀ ਹੈ, ਜਦ ਦੁੱਧ ਅਸੀਂ ਪੀਣਾ ਸੀਗਾ ਇਹ ਜਾਂ ਦੁੱਧ ਨੂੰ ਤੁਸੀਂ ਜਾ ਕੇ ਪੀਓ। ਤਾਂ ਉਸ ਵੇਲੇ ਬਾਬਾ ਗੁਰਤਾ ਜੀ ਆਪਣੇ ਨਾਂ ਜਵਾਨ ਤੇ ਔਰ 25 ਸਾਲ ਦੀ ਉਮਰ ਸੀ, ਕਹਿਣ ਲੱਗੇ ਪਿਤਾ ਜੀ ਦੁੱਧ ਕਿਵੇਂ ਜਾ ਕੇ। ਇਹ ਜੋ ਸਾਰੀ ਸੀਨਰੀ ਸਾਧ ਸੰਗਤ ਜੀ ਤੁਸੀਂ ਦੇਖ ਰਹੇ ਆ, ਬਾਬਾ ਬੁੱਢਣ ਸ਼ਾਹ ਦੇ ਅਸਥਾਨ ਤੋਂ ਇਹ ਸਾਰੀ ਲਈ ਜਾ ਰਹੀ ਹੈ। ਇਹ ਸਾਰਾ ਕੀਰਤਨਪੁਰ ਸਾਹਿਬ ਦਾ ਇਲਾਕਾ ਹੈ। ਸ੍ਰੀ ਮਾਨ ਸੰਤ ਬਾਬਾ ਸੇਵਾ ਸਿੰਘ ਜੀ ਕਰਵਾ ਰਹੇ ਨੇ, ਕਰ ਲਓ ਸੇਵਾ। ਬਾਬਾ ਗੁਰਦਿੱਤਾ ਦੀਨ ਦੁਨੀਆ ਦਾ ਟਿੱਕਾ, ਜੋ ਮੰਗਿਆ ਸੋ ਲਿੱਤਾ, ਪਾਗਾਂ ਵਾਲਿਓ ਇਸ ਮਹਾਨ ਪਵਿੱਤਰ ਅਸਥਾਨ ਦੀ ਸੇਵਾ, ਇਹ ਗੁਰਮੁਖ ਪਿਆਰੇ ਖੁੱਲ੍ਹੇ ਗੱਫੇ ਮਾਇਆ ਦੇ ਰਹੇ ਨੇ, ਕਰ ਲਓ ਸੇਵਾ, ਕਰ ਲਓ ਸੇਵਾ ਗੁਰੂ ਕੀ ਇਮਾਰਤ ਵਾਸਤੇ, ਕਰ ਲਓ ਸੇਵਾ ਪਾਗਾਂ ਵਾਲਿਓ। ਮਹਾਰਾਜ ਦਾ ਜਿੱਥੇ ਰੋਗੀ ਦਾ ਆਰਾਮ ਨਾ ਸੀ ਆਉਂਦਾ, ਇਸ ਬਾਗ ਦੇ ਵਿੱਚੋਂ ਮਹਾਰਾਜ ਨੇ ਹੜਮਕ ਆ ਕੇ ਦਿੱਤੀ ਸੀ। ਜਿੰਨੀਓ ਵੀ ਰੋਗੀ ਆ ਗਿਆ ਸੀਗਾ, ਉਹਨੇ ਕਿਹਾ ਗੁਰੂ ਸਾਹਿਬ ਸਾਧ ਸੰਗਤ ਜੀ ਜੋ ਆਪ ਦੇਖ ਰਹੇ ਸਥਾਨ 10ਵੇਂ ਪਾਤਸ਼ਾਹ ਦਾ ਬੰਗੌਰ ਸਾਹਿਬ ਦਾ ਹੈ। ਜੋ ਉੱਪਰ ਕੰਸ ਦੇਖ ਰਹੇ ਹੈ, ਸਾਰਾ ਸੋਨੇ ਦਾ ਚੜ੍ਹਾਇਆ। ਇਸੇ ਤਰ੍ਹਾਂ ਹੋਰ ਜਿੰਨੇ ਸੇਵਾ ਗੁਰਦੁਆਰੇ 10ਵੇਂ ਪਾਤਸ਼ਾਹ ਦੀ ਅਨੰਦਪੁਰ ਸਾਹਿਬ, ਹੋਰ ਜਗ੍ਹਾ 'ਤੇ, ਹੋਰ ਸਾਰੇ ਜਗ੍ਹਾ 'ਤੇ ਸੋਨੇ ਦਾ ਕੰਸ ਉੱਪਰ ਚੜ੍ਹਿਆ। ਇਹ ਨਿਸ਼ਾਨ ਸਾਹਿਬ ਵੀ ਬੰਗੌਰ ਸਾਹਿਬ ਦਾ ਹੈ, ਦਰਿਆ ਦੇ ਕਿਨਾਰੇ 'ਤੇ। ਇਹ ਸਾਧ ਸੰਗਤ ਜੋ ਸਾਹਮਣੇ ਤੁਸੀਂ ਇਹ ਨਜ਼ਰ ਮਾਰ ਰਹੇ ਇਸ ਕੰਧ 'ਤੇ, ਇਹ ਦਰਿਆ ਤੋਂ ਸਾਰੀ ਥੱਲੇ ਤੋਂ ਉੱਪਰ ਤੱਕ ਕੀਤੀ ਹੈ। ਲੱਖਾਂ ਬੋਰੀਆਂ ਸੀਮੈਂਟ ਦੀਆਂ ਇੱਥੇ ਲੱਗ ਚੁੱਕੀਆਂ ਅਤੇ ਸਾਰੀ ਚਿਣਾਈ ਜਿੰਨੀ ਵੀ ਹੈ ਪੱਥਰ ਦੀ ਹੈ। ਬੰਗੌਰ ਸਾਹਿਬ ਗੁਰਦੁਆਰੇ ਅਸਥਾਨ ਦੀ ਇਹ ਹੈ। ਅੱਗੇ ਜਾ ਕੇ ਫਿਰ ਆਪ ਜੀ ਨੂੰ ਦਰਸ਼ਨ ਦਰਿਆ ਦੇ ਵੀ ਕਰਾਵਾਂਗੇ।
ਇਹ ਸਾਧ ਜੀ ਜੋ ਤੁਸੀਂ ਦੇਖਦੇ ਹਾਂ ਇਹ ਭੰਗੌਰ ਸਾਹਿਬ ਇਹ ਦਰਿਆ ਦਾ ਸਾਰਾ ਹੀ ਇਹ ਸੀਨ ਤੁਹਾਨੂੰ ਦਿਖਾ ਰਹੇ ਹਾਂ। ਅੱਗੇ ਜਿੰਨੀ ਵੀ ਇਹ ਪਹਾੜੀ ਆ ਇਸੇ ਤਰ੍ਹਾਂ ਬੰਨ ਲਾ ਲਾ ਕੇ ਬਾਬਾ ਜੀ ਨੂੰ ਇੱਥੇ ਸਾਰੇ ਇਸ ਦਰਿਆ ਨੂੰ ਬੰਨਿਆ ਇੱਥੇ ਬੰਨ ਲਾ ਕੇ ਲੱਖਾਂ ਬੋਰੀਆਂ ਇੱਥੇ ਸੀਮਿੰਟ ਦੀਆਂ ਲਾ ਕੇ ਲੋਹਾ ਪੱਥਰ ਬੜੀ ਭਾਰੀ ਚਿਣਾਈ ਇੱਥੇ ਤੱਕ ਕੀਤੀ ਉੱਪਰ ਮਹਾਰਾਜ ਦੇ ਸਥਾਨ 'ਤੇ ਜਾ ਕੇ ਅਖੀਰ 'ਤੇ ਜਾ ਖਤਮ ਕੀਤੀ ਹੈ। ਸਾਰੀ ਪੱਥਰ ਦੀ ਚਿਣਾਈ ਆ ਕਰੋੜਾਂ ਰੁਪਈਏ ਇੱਥੇ ਲੱਗ ਚੁੱਕੇ ਨੇ ਔਰ ਹੋਰ ਲੱਗਣ ਵਾਲੇ ਸਾਰਾ ਸੰਖ ਮਲਮਲ ਸਾਰਾ ਤਿਆਰੀ ਕਰਨ ਵਾਸਤੇ ਉੱਪਰ ਮਹਾਰਾਜ ਦਾ ਸਥਾਨ ਹਾਲੇ ਰਹਿੰਦਾ ਹੈ। ਇੱਥੇ ਜਾਨਵਰ ਵੀ ਬਹੁਤ ਆ ਬਾਂਦਰ ਇੰਨੇ ਆ ਬੇਸਾਬੇ ਆ ਇਹ ਵੀ ਸਾਰਾ ਦਰਿਆ ਦਾ ਕਿਨਾਰਾ ਹੈ। ਇਸ ਜਗ੍ਹਾ ਇਸ ਦਰਿਆ ਦੇ ਵਿੱਚ ਰਾੜੇ ਵਾਲੇ ਇਹ ਸਾਧ ਜੀ ਜੋ ਇਹ ਦਰਿਆ ਹੈ ਇਹਦੇ ਵਿੱਚੋਂ ਇਸ ਸਾਰੇ ਸ਼ਹਿਰ ਨੂੰ ਪਾਣੀ ਸਪਲਾਈ ਬਾਬਾ ਜੀ ਨੇ ਕੀਤਾ ਥੱਲੇ ਮੋਟਰ ਲਾ ਕੇ ਉੱਪਰ ਗੁਰਦੁਆਰੇ ਨੂੰ ਯਾਤਰੂਆਂ ਵਾਸਤੇ ਇਸ਼ਨਾਨ ਕਰਨ ਵਾਸਤੇ ਅਤੇ ਸ਼ਹਿਰ ਦੇ ਲੋਕ ਜਿੰਨੇ ਵੀ ਆ ਇਹ ਸਾਰਾ ਹੀ ਇਸ ਜਗ੍ਹਾ 'ਤੇ ਬਹੁਤ ਪਾਰੇ ਗੁਰਦੁਆਰੇ ਦੇ ਆਸੇ ਪਾਸੇ ਇਹ ਬਾਂਦਰ ਰਹਿੰਦੇ ਨੇ ਲੰਗਰ ਦਾ ਪ੍ਰਸ਼ਾਦਾ ਛਕਦੇ ਨੇ। ਹੋਰ ਇਹਨਾਂ ਨੂੰ ਇਸ ਜਗ੍ਹਾ 'ਤੇ ਕੋਈ ਖਾਣ ਨੂੰ ਚੀਜ਼ ਨਹੀਂ ਸਿਰਫ ਪੱਥਰ ਹੀ ਪੱਥਰ ਹੈ ਆਸੇ ਪਾਸੇ। ਇਹ ਦਰਿਆ ਤੋਂ ਲੈ ਕੇ ਖਾਲਸਾ ਜੀ ਨਿਸ਼ਾਨ ਸਾਹਿਬ ਅਤੇ ਉੱਪਰ ਗੁਰਦੁਆਰੇ ਸਥਾਨ ਤੱਕ 500 ਫੁੱਟ ਦੇ ਕਰੀਬ ਇਹ ਚੜ੍ਹਾਈ ਹੈ। ਇਹ ਸਾਸਨ ਜੋ ਸਾਹਮਣੇ ਤੁਸੀਂ ਦੇਖ ਰਹੇ ਹਾਂ ਇਹ ਭੰਗੌਰ ਸਾਹਿਬ ਗੁਰਦੁਆਰੇ ਦਾ ਜੇ ਬਾਬਾ ਜੀ ਇਸ ਜਗ੍ਹਾ 'ਤੇ ਲੰਗਰ ਦੀ ਇਮਾਰਤ ਬਣਾਉਣ ਵਾਸਤੇ ਇਹ ਸਾਰਾ ਕੰਮ ਸ਼ੁਰੂ ਕੀਤਾ। ਇਸ ਜਗ੍ਹਾ ਹਾਲੇ ਸਾਰੀ ਪੈਪ ਔਰ ਥੱਲੇ ਖੁਦਾਈ ਕੀਤੀ ਆ ਸਿਰਫ ਹੋਰ ਮਹੀਨੇ ਤੱਕ ਕੰਮ ਸ਼ੁਰੂ ਸਾਰਾ ਹੀ ਸੰਗਤ ਇਸ ਜਗ੍ਹਾ 'ਤੇ ਬੈਠ ਕੇ ਲੰਗਰ ਛਕਿਆ ਕਰਨਗੀਆਂ। ਇਹ ਭਾਈ ਧੰਨਾ ਸਿੰਘ ਜੀ ਲੰਘ ਰਹੀ ਹੈ ਇਸ ਜਗ੍ਹਾ 'ਤੇ 40 ਸਾਲ ਦੇ ਕਰੀਬ ਹੋ ਗਏ ਲੰਗਰ ਦੀ ਸੇਵਾ ਕਰਦੇ ਨੇ ਆਪ ਹੱਥੀਂ ਬਹੁਤ ਗੁਰਮੁਖ ਪਿਆਰੇ ਨੇ। ਇਹ ਵੀ ਸਾਧ ਸੰਗਤ ਜੀ ਜੋ ਤੁਸੀਂ ਦੇਖ ਰਹੇ ਹਾਂ ਦਰਿਆ ਦੇ ਕਿਨਾਰੇ ਤੋਂ ਇਹ ਬੜਾ ਭਾਰੀ ਡਿੰਗਾ ਇਹ ਲਾਇਆ ਕੰਧ ਜਿਹੜੀ ਹੈ ਕੋਈ 17 ਗਜ ਦੇ ਕਰੀਬ ਥੱਲੇ ਬਾਬਾ ਜੀ ਦੱਸਦੇ ਆ ਇਹ ਚੁੱਕੀ ਸੀ ਸਾਰੀ ਸੀਮਿੰਟ ਦੀ ਚਿਣਾਈ ਪੱਥਰ ਦੀ। ਸਤਿਸੰਗ ਜੀ ਇਹ ਜੋ ਤੁਸੀਂ ਦ੍ਰਿਸ਼ ਦੇਖ ਰਹੇ ਹੋ ਇਹ ਗੁਰਦੁਆਰਾ ਭੰਗੌਰ ਸਾਹਿਬ ਵਿਖੇ ਅੰਮ੍ਰਿਤ ਲੰਗਰ ਛਕਣ ਤੋਂ ਬਾਅਦ ਭਾਈ ਸਾਹਿਬ ਨੇ ਆਪ ਸੇਵਾ ਕੀਤੀ ਆ ਪਾਂਡੇ ਮੰਜ 'ਤੇ। ਇਹ ਜੋ ਸੰਗਤ ਹੈ ਇਹ ਤਰਨ ਤਾਰਨ ਤੋਂ ਆ ਕੇ ਗੁਰੂ ਘਰ ਦੀ ਸੇਵਾ ਕਰ ਰਹੀ ਹੈ ਸਬਜ਼ੀਆਂ ਬਣਾਉਂਦੇ ਹਨ ਹੋਰ ਪ੍ਰਸ਼ਾਦੇ ਬਣਾਉਂਦੇ ਹਨ ਅਤੇ ਬਾਕੀ ਸਬਜ਼ੀ ਜਿਹਾ ਜੀ ਕੱਟਦੇ ਹਨ। ਇੱਥੇ ਭਾਈ ਸਾਹਿਬ ਨੇ ਬੇਨਤੀ ਕਰਕੇ ਸੇਵਾ ਲਈ ਸੀ ਕਿ ਅਸੀਂ ਕੁਛ ਨਹੀਂ ਕੀਤਾ ਹਾਲੇ ਤੱਕ ਸਾਨੂੰ ਇਹ ਸੇਵਾ ਦੇ ਦਿੱਤੀ ਜਾਵੇ ਸੋ ਇਹਨਾਂ ਨੂੰ ਸੇਵਾਦਾਰਾਂ ਨੇ ਸੇਵਾ ਦੇ ਦਿੱਤੀ ਅਤੇ ਇਹ ਆਪ ਕਰ ਰਹੇ ਹਨ। ਇਹ ਉੱਥੇ ਦਾ ਸੇਵਾਦਾਰ ਹੈ ਲੰਗਰ ਇਹ ਸਾਧ ਜੀ ਸਾਹਮਣੇ ਤੁਸੀਂ ਦੇਖਦੇ ਹਾਂ ਨਿਸ਼ਾਨ ਸਾਹਿਬ ਅਤੇ ਹੋਰ ਸਾਰੀ ਸੰਗਤ ਖੜੀ ਹੈ ਭੰਗੌਰ ਸਾਹਿਬ ਬਾਂਦੇ ਸੋਹਣੇ ਮਾਰਤ ਵਾਸਤੇ ਗੁਰੂ ਕੇ ਲੰਗਰ ਵਾਸਤੇ ਆਪਣੇ ਕਿਰਤ ਕਮਾਈ 'ਚ ਹਿੱਸਾ ਪਾ ਕੇ ਜਾਓ ਭਾਗਾਂ ਲਿਓ ਕਰ ਲਓ ਕਮਾਈਆਂ ਸਫਲ ਗੁਰੂ ਕੀ ਇਮਾਰਤ ਵਾਸਤੇ ਗੁਰੂ ਕੇ ਲੰਗਰ ਵਾਸਤੇ ਕਰਮਾ ਲਿਓ ਬੀਜ ਲਓ ਬੀਜਿਆ ਰਿਹਾ ਕਰ ਲਓ ਮੁੜ ਵੇਲਾ ਹੱਥ ਨਹੀਂ ਜਾਣਾ।
ਸਾਧ ਸੰਗਤ ਜੀ ਜੋ ਤੁਸੀਂ ਇਹ ਸਥਾਨ ਦੇਖ ਰਹੇ ਹੋ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦਾ ਆਨੰਦਪੁਰ ਸਾਹਿਬ ਦੇ ਲਾਗੇ ਮਹਾਰਾਜ ਸ਼ਿਕਾਰ ਖੇਡ ਕੇ ਜਿਸ ਵੇਲੇ ਆ ਕੇ ਆਰਾਮ ਕਰਦੇ ਸੀ ਸਤਸੰਗ ਜੀ ਸਾਹਮਣੇ ਤੁਸੀਂ ਦੇਖਦੇ ਪਹਾੜ ਦੇ ਉੱਪਰ ਇਹ ਨੈਣਾ ਦੇਵੀ ਦਾ ਅਸਥਾਨ ਹੈ ਇਹ ਸਤਸੰਗ ਜੀ ਜੋ ਤੁਸੀਂ ਇਹ ਖੂਹ ਦੇਖਦੇ ਹੋ ਪਹਾੜ ਵਿੱਚ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਟਾਈਮ ਦਾ ਇਹ ਹੈ ਇਹਦੀ ਹੁਣ ਸੇਵਾ ਬਾਬਾ ਸੇਵਾ ਸਿੰਘ ਜੀ ਕਰਾ ਰਹੇ ਨੇ ਆਨੰਦਪੁਰ ਸਾਹਿਬ ਦੇ ਲਾਗੇ ਦੇਖ ਰਹੇ ਹਾਂ ਕਿ ਬੌਲੀ ਸਾਹਿਬ ਦੀ ਇਹ ਰੇਹੜੀ ਹੈ ਸਾਰੀ ਸੰਖ ਮਰਮਨ ਲੱਗੀ ਬਾਬਾ ਸੇਵਾ ਸਿੰਘ ਜੀ ਨੇ ਇਹ ਸਾਰੀ ਸੇਵਾ ਕੀਤੀ ਹੈ ਇਹ ਸਾਸੀ ਪ੍ਰਸ਼ਾਦ ਬਣਾ ਰਹੇ ਨੇ ਬੀਬੀਆਂ ਨੂੰ ਸਿੰਘਾਂ ਨੂੰ ਬਰਫੀ ਦਾ ਪ੍ਰਸ਼ਾਦ ਬਸ ਇਹ ਗੱਡੀ ਸਾਧ ਸੰਗਤ ਬਾਬਾ ਜੀ ਹੁੰਦੀ ਸੇਵਾ ਵਾਸਤੇ ਜੋ ਅਸਥਾਨ ਹੈ ਲੋਹਗੜ੍ਹ ਕਿਲ੍ਹਾ ਦਸਵੇਂ ਪਾਤਸ਼ਾਹ ਦੀ ਵਰਕਸ਼ਾਪ ਸੀ ਭਾਈ ਬਚਿੱਤਰ ਸੋਹਣੀ ਖੂਨੀ ਹਾਥੀ ਨਾਲ ਇਸ ਜਗ੍ਹਾ 'ਤੇ ਮੁਕਾਬਲਾ ਕੀਤਾ ਮਹਾਰਾਜ ਨੇ ਇਹ ਜਿੰਨੀ ਆਸੇ ਪਾਸੇ ਜਗ੍ਹਾ ਸਾਰੀ ਇਹ ਕਿਲ੍ਹੇ ਦੀ ਸੀ ਬਾਬਾ ਸੇਵਾ ਸੋਹਣੀ ਸੇਵਾ ਇਸ ਵੇਲੇ ਕਰਾ ਰਹੇ ਨੇ ਇਹ ਸਾਰੇ ਉਹਨਾਂ ਦੇ ਸੇਵਾਦਾਰ ਖਲੋਤੇ ਨੇ ਤਨ ਦੀ ਧਨ ਦੀ ਮਨ ਦੀ ਸੇਵਾ ਕਰਦੇ ਨੇ ਰਾਤ ਦਿਨ ਆਪਣਾ ਕਾਰੋਬਾਰ ਵੀ ਕਰਦੇ ਆ ਅਤੇ ਗੁਰੂ ਘਰ ਦੀ ਸੇਵਾ ਵੀ ਕਰਦੇ ਆ ਵਾਹਿਗੁਰੂ ਜੀ ਕਾ ਖਾਲਸਾ ਇਹ ਜਿੰਨੇ ਸੇਵਾਦਾਰ ਖੜ੍ਹੇ ਨੇ ਹਰ ਸਾਲ ਅੰਮ੍ਰਿਤਸਰ ਤੋਂ ਆ ਕੇ ਇੱਥੇ ਸੇਵਾ ਕਰਦੇ ਨੇ ਤਨ ਮਨ ਧਨ ਦੀ ਹੱਥੀ ਸੇਵਾ ਵੀ ਕਰਦੇ ਬਹੁਤ ਡੇਢ ਤੋਂ ਇਹ ਜਥਾ ਇੱਥੇ ਆ ਕੇ ਸੇਵਾ ਕਰਦਾ ਵਿੱਚ ਇਹਨਾਂ ਦੇ ਸ਼ਾਮਲ ਸੰਤ ਹਰੀ ਸੋਹਣੀ ਸਿੰਘਾਪੁਰ ਵਾਲੇ ਵੀ ਵਿੱਚ ਸ਼ਾਮਲ ਹੈ ਇਹ ਸਾਰੇ ਗੁਰਸਿੱਖ ਅੰਬਰਧਾਰੀ ਨੇ ਨਾਮ ਜਪਦੇ ਆ ਸੇਵਾ ਕਰਦੇ ਆ ਬਾਬਾ ਸੇਵਾ ਸੋਹਣਾ ਦੇ ਨਾਲ ਬਹੁਤ ਪਿਆਰ ਕਰਦੇ ਹਰ ਸਾਲ ਸੰਗਤਾਂ ਇੱਥੇ ਆ ਰਹੀਆਂ ਆਪਣਾ ਖਰਚ ਕਰਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਅਤੇ ਗੁਰੂ ਕੀ ਬਣ ਰਹੀ ਇਮਾਰਤ ਵਾਸਤੇ ਆਪੋ ਆਪਣਾ ਹਿੱਸਾ ਪਾ ਕੇ ਜਾਣਾ ਗੁਰੂ ਕਲਗੀਧਰ ਦੀਆਂ ਖੁਸ਼ੀਆਂ ਲੈ ਕੇ ਜਾਣਾ ਭਾਗਾਂ ਵਾਲੇ ਹੋ ਕਰ ਲਓ ਸੇਵਾ ਗੁਰੂ ਕੀ ਬਣ ਰਹੀ ਇਮਾਰਤ ਵਾਸਤੇ ਆਪੋ ਆਪਣਾ ਹਿੱਸਾ ਪਾ ਕੇ ਜਾਣਾ ਗੁਰੂ ਕਲਗੀਧਰ ਦੀਆਂ ਖੁਸ਼ੀਆਂ ਲੈ ਕੇ ਜਾਣਾ ਸੇਵਾ ਭਾਗਾਂ ਨਾਲ ਹੀ ਮਿਲਦੀ ਹੈ ਕਰ ਲਓ ਸੇਵਾ ਦਸਮ ਪਾਤਸ਼ਾਹ ਦੇ ਕਿਲ੍ਹੇ ਦੀ ਸੇਵਾ ਹੋ ਰਹੀ ਜੇ ਇਸ ਕਿਲ੍ਹੇ ਦੀ ਸੇਵਾ ਸ਼੍ਰੀਮਾਨ ਸੰਤ ਬਾਬਾ ਸੇਵਾ ਸਿੰਘ ਜੀ ਕਿਲ੍ਹਾ ਆਨੰਦਗੜ੍ਹ ਸਾਹਿਬ ਵਾਲੇ ਸਾਧ ਸਿੰਘ ਜੀ ਆਪਣੀ ਨੇਕ ਕਮਾਈ 'ਚੋਂ ਹਿੱਸਾ ਪਾ ਕੇ ਦਸਮ ਪਾਤਸ਼ਾਹ ਦੀਆਂ ਖੁਸ਼ੀਆਂ ਲਵੋ ਸ਼ਹੀਦਾਂ ਦਾ ਦਰਬਾਰ ਬਣ ਲਿਆ ਜੇ ਖੁਸ਼ੀਆਂ ਲੈ ਕੇ ਜਾਓ ਦਸਮ ਪਾਤਸ਼ਾਹ ਦੀਆਂ ਖੁਸ਼ੀਆਂ ਲਵੋ ਭਰ ਲਓ ਝੋਲੀਆਂ ਦਾਤ ਦੇ ਦਰ ਤੋਂ ਕਰ ਲਓ ਨੇਕ ਕਮਾਈਆਂ ਸਫਲ ਕਰ ਲਓ ਸਾਧ ਸਿੰਘ ਜੀ ਵਾਹਿਗੁਰੂ ਜੀ ਕਾ ਖਾਲਸਾ ਲੱਗ ਜਾਵੇ ਨਾਲੇ ਨਾਮ ਜਪੋ ਵਾਹਿਗੁਰੂ ਇਹ ਗੁਰੂ ਪਿਆਰੇ ਲੰਗਰ ਦੇ ਵਿੱਚ ਸਬਜ਼ੀ ਭਾਜੀ ਬਣਾ ਰਹੇ ਨੇ ਬਾਬਾ ਸੇਵਾ ਸਿੰਘ ਜੀ ਲੰਗਰ ਦੇ ਵਿੱਚ ਦੇਖਭਾਲ ਕਰਦੇ ਨੇ ਕੜਾ ਪ੍ਰਸ਼ਾਦ ਸੰਗਤ ਵਾਸਤੇ ਬਣ ਰਿਹਾ ਇਹ ਦੁੱਧ ਬਾਹਰੋਂ ਨਗਰਾਂ ਤੋਂ ਸ਼ਹਿਰਾਂ ਤੋਂ ਲੰਗਰ ਵਿੱਚ ਸੇਵਾਦਾਰ ਲੈ ਕੇ ਆਏ ਇਹ ਸਾਹਮਣੇ ਖਾਲਸੇ ਜੋ ਤੁਸੀਂ ਦੇਖ ਰਹੇ ਸਾਰੀਆਂ ਭੱਠੀਆਂ ਇੱਕ ਜਗ੍ਹਾ 'ਤੇ ਹੈ ਥੱਲੇ ਅੱਗ ਇੱਕੋ ਗੁਰਮੁਖ ਬਾਲਦਾ ਇਹ ਬਾਲਟੀਆਂ ਇਹ ਸਾਰੇ ਗੁਰਮੁਖ ਪਿਆਰੇ ਦਰਸ਼ਨ ਰੇਹੜੀ ਦੇ ਅੱਗੇ ਇਹ ਜੋ ਦੇਖ ਰਹੇ ਹਾਂ ਗੁਰੂ ਕਾ ਸ਼ਹੀਦੀ ਬਾਗ ਇਹ ਹੈ ਸਰ ਜੀ ਸਾਹਮਣੇ ਜੋ ਦਰਸ਼ਨ ਰੇਹੜੀ ਦੇਖਦੇ ਹਾਂ ਆਨੰਦਗੜ੍ਹ ਕਿਲ੍ਹੇ ਦੀ ਸਾਰੀ ਸੰਗਤ ਉੱਪਰ ਹੋਲੇ ਮਹੱਲੇ ਦੀ ਅੜੀਕ ਵਿੱਚ ਖੜੀ ਹੈ ਲਈ ਆ ਸਰ ਵਾਹਿਗੁਰੂ ਵਾਹਿਗੁਰੂ
ਨਜ਼ਰ ਆ ਰਿਹਾ ਇਹ ਕੇਸਗੜ੍ਹ ਸਾਹਿਬ ਦੀ ਇਹ ਸਰਾਂ ਆ। ਸਾਰੀ ਸੰਗਤ ਉੱਪਰ ਜਿੰਨੀ ਵੀ ਖੜ੍ਹੀ ਆ ਮਹੱਲਾ ਦੇਖਣ ਦੇ ਵਾਸਤੇ ਇੰਤਜ਼ਾਰ ਕਰ ਰਹੀ ਹੈ। ਸਾਰੀ ਪੁਲਿਸ ਜਿੰਨੀ ਵੀ ਆ ਖੜ੍ਹੀ ਇਹ ਮਹੱਲੇ ਦਾ ਸਾਰਾ ਇੰਤਜ਼ਾਮ ਕਰ ਰਹੇ ਨੇ। ਵਿੱਚੇ ਸਿੰਘ ਦੂਸਰੇ ਸਾਰੇ ਖੜ੍ਹੇ ਨੇ। ਕੇਸਗੜ੍ਹ ਸਾਹਿਬ ਦੀ ਮਹਾਰਾਜ ਦੀ ਇਹ ਸਰਾਂ ਇਹ ਹੈ। ਥੱਲੇ ਦੁਕਾਨਾਂ ਹੈ, ਉੱਪਰ ਯਾਤਰੂਆਂ ਵਾਸਤੇ ਰਹਿਣ ਵਾਸਤੇ ਜਗ੍ਹਾ ਹੈ। ਇਹ ਪੰਜ ਪਿਆਰੇ ਨਿਸ਼ਾਨ ਸਾਹਿਬ ਲੈ ਕੇ ਖੜ੍ਹੇ ਨੇ, ਇੰਤਜ਼ਾਰ ਕਰ ਰਹੇ ਨੇ ਨਿਹੰਗਾਂ ਸਿੰਘਾਂ ਦਾ ਮਹੱਲੇ ਵਾਸਤੇ ਚਾਰ ਸਪੇਰੇ। ਸਾਹਮਣੇ ਤੁਸੀਂ ਦੇਖ ਰਹੇ ਨੇ ਇਹ ਸਾਰੇ ਗੁਰਮੁਖ ਪਿਆਰੇ ਗੱਤਕਾ ਖੇਡ ਰਹੇ ਨੇ। ਲੱਖਾਂ ਹਜ਼ਾਰਾਂ ਦੀ ਗਿਣਤੀ ਸੰਗਤ ਮਹੱਲੇ ਦੇ ਇੰਤਜ਼ਾਰ 'ਚ ਖੜ੍ਹੀ ਹੈ। ਹੈਲੋ, ਹਾਂਜੀ, ਇਹ ਸਾਹਿਬ ਜੋ ਸਾਹਮਣੇ ਨਜ਼ਰ ਤੁਹਾਨੂੰ ਇਹ ਆ ਰਿਹਾ ਬਾਗ, ਇਹ ਲੰਗਰ ਦੇ ਕੇਸਗੜ੍ਹ ਦੇ ਪਿਛਲੇ ਪਾਸੇ ਸਾਰੀ ਸੰਗਤ ਕੋਈ ਕੋਠਿਆਂ 'ਤੇ, ਕੋਈ ਪਹਾੜ 'ਤੇ, ਕੋਈ ਜਗ੍ਹਾ 'ਤੇ, ਕੋਈ ਗੱਡੀ 'ਤੇ, ਕੋਈ ਟਰੱਕ 'ਤੇ, ਸਾਰੇ ਖੜ੍ਹੇ ਇੰਤਜ਼ਾਰ ਕਰ ਰਹੇ ਹਨ। ਸਾਧ ਸੰਗਤ ਜੀ, ਇਹ ਸਾਹਮਣੇ ਸਾਰੇ ਕੇਸਗੜ੍ਹ ਦੇ ਜੋ ਰਸਤਾ ਹੈ ਉਹਦੇ ਵਿੱਚ ਬਿਆੰਗ ਸੰਗਤ ਸਾਰੀ ਖੜ੍ਹੀ ਹੈ, ਕੋਈ ਰਸਤਾ ਲੰਘਣ ਵਾਸਤੇ ਵੀ ਨਹੀਂ। ਇਹ ਸਾਧ ਸੰਗਤ ਜੀ ਸਾਹਮਣੇ ਜੋ ਤੁਸੀਂ ਦੇਖ ਰਹੇ ਹੈ ਸਰੋਵਰ ਕੇਸਗੜ੍ਹ ਦੇ ਪੌੜੀਆਂ ਉਤਰਿਆਂ ਥੱਲੇ ਹੈ ਇਸ਼ਨਾਨ ਕਰਨ ਵਾਸਤੇ ਸਾਧ ਸੰਗਤ ਵਾਸਤੇ। ਸਾਧ ਸੰਗਤ ਜੀ ਸਾਹਮਣੇ ਤੁਸੀਂ ਨਜ਼ਰ ਇਹ ਦੇਖ ਰਹੇ ਹਾਂ, ਇਹ ਪੰਡਾਲ ਬੜਾ ਭਾਰਾ ਸ਼੍ਰੋਮਣੀ ਕਮੇਟੀ ਦਾ ਇਹ ਸਥਾਨ ਹੈ ਸਾਰਾ। ਇੱਥੇ ਆਇਆਂ ਵਾਸਤੇ, ਯਾਤਰੂਆਂ ਵਾਸਤੇ ਜਿੰਨੇ ਵੀ ਤੰਬੂ ਲੱਗੇ ਨੇ ਉਹਨਾਂ ਵਾਸਤੇ ਨੇ। ਸੰਗਤ ਸਾਰੀ ਇੰਤਜ਼ਾਰ ਮਹੱਲੇ ਦਾ ਕਰ ਰਹੀ ਜੀ। ਇਹ ਸਾਰੀ ਫੋਟੋ ਕੇਸਗੜ੍ਹ ਸਾਹਿਬ ਜੋ ਸਰੋਵਰ ਆ ਉਹਦੀ ਖਾਲਸਾ ਜੀ ਤੁਸੀਂ ਦੇਖ ਰਹੇ ਨੇ। ਇਹ ਸਾਧ ਜੀ ਜਿੰਨੇ ਵੀ ਤੁਸੀਂ ਸਾਹਮਣੇ ਫਿਲਮ ਦੇਖ ਰਹੇ ਹਾਂ ਇਹ ਸਰੋਵਰ ਦੀਆਂ ਗੁਮਟੀਆਂ। ਦੂਸਰੀ ਸੰਗਤ 10-15 ਮੀਲ ਦੇ ਵਿੱਚ ਇੰਤਜ਼ਾਰ ਮਹੱਲੇ ਦਾ ਕਰ ਰਹੀ ਹੈ। ਕੋਈ ਟਰੱਕਾਂ 'ਤੇ, ਕੋਈ ਪੈਦਲ, ਕੋਈ ਮਕਾਨ 'ਤੇ, ਕੋਈ ਰੇਲ ਦੀ ਪਟੜੀ 'ਤੇ, ਸਾਰੇ ਇੰਤਜ਼ਾਰ ਕਰ ਰਹੇ ਨੇ। ਇਹ ਨਿਹੰਗ ਸਿੰਘ ਸਾਰੇ ਹਰੀਆਂ ਵੇਲਾਂ ਵਾਲੇ ਨੇ, ਗੱਤਕਾ ਖੇਡਦੇ ਨੇ। ਉਹਨਾਂ ਦੇ ਜਥੇਦਾਰ ਸਾਹਮਣੇ ਕਿਰਪਾਨ ਪਾ ਕੇ ਖੜ੍ਹੇ ਨੇ। ਪਿੱਛੇ ਮਹੱਲਾ ਹਾਲੇ ਹੋਰ ਆ ਰਿਹਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਸਾਧ ਸੰਗਤ ਜੀ ਸਾਹਮਣੇ ਜੋ ਜਲੂਸ ਦੇਖ ਰਹੇ ਹਾਂ ਇਹ ਮਹੱਲਾ ਨਿਕਲਿਆ ਮਾਤਾ ਜੀ ਤੋਂ ਦੇ ਗੁਰਦੁਆਰੇ। ਸਾਰੇ ਨਿਹੰਗ ਸਿੰਘ ਸੰਗਤ ਜਾ ਰਹੀ ਹੈ। ਇਹ ਖਾਲਸਾ ਜੀ, ਸਾਰੇ ਨਿਹੰਗ ਸਿੰਘ ਚੌਂਕ ਦੇ ਵਿੱਚ ਨਿਹੰਗ ਸਿੰਘ ਗੱਤਕਾ ਸਾਰੇ ਸਾਧ ਸੰਗਤ ਜੀ ਖੇਡ ਰਹੇ ਨੇ ਬੜੇ ਜ਼ੋਰਾਂ 'ਚ। ਇਧਰਲੇ ਸਾਰੀ ਗੁਰਮੁਖ ਪਿਆਰੇ ਮਾਈ ਭਾਈ ਰੇਲ ਦੀ ਪਟੜੀ 'ਤੇ ਜਲੂਸ ਦੇਖਣ ਵਾਸਤੇ ਸਾਰੇ ਖੜ੍ਹੇ ਨੇ। ਬਾਕੀ ਪਿੱਛੇ ਮਹੱਲਾ ਹੋਰ ਆ ਰਿਹਾ ਘੋੜਿਆਂ ਵਾਲਾ ਠਹਿਰ ਕੇ। ਸਾਧ ਸੰਗਤ ਜੀ ਜਿਹਦੀ ਤੁਸੀਂ ਇਹ ਫੋਟੋ ਹੁਣ ਦੇਖ ਰਹੇ ਹਾਂ ਇਹ ਸਾਰੀ ਬੱਸ ਦੇ ਉੱਪਰ ਸੰਗਤ ਜਿਹੜੀ ਬੈਠੀ ਉਹਨਾਂ ਦੀ ਆ। ਅੱਗੇ ਦੂਰ ਦੂਰ ਟਰੱਕਾਂ 'ਤੇ ਜੋ ਬੈਠੇ ਗੁਰਮੁਖ ਪਿਆਰੇ ਉਹ ਦੇਖ ਰਹੇ ਹਾਂ। ਸਾਧ ਸੰਗਤ ਜੀ ਸਾਹਮਣੇ ਤੁਸੀਂ ਦੇਖ ਰਹੇ ਹਾਂ ਇਹ ਹੋਲੇ ਮਹੱਲੇ 'ਤੇ ਬੁੱਢੇ ਦਲ ਦਾ ਸਾਰੇ ਘੋੜੇ ਨੇ। ਇਹ ਮੋਹਰੇ ਨਗਾਰੇ ਵੱਜ ਪੰਜਾਂ ਘੋੜੇ ਸਾਹਮਣੇ। ਖਾਲਸਾ ਜੀ, ਨਿਹੰਗ ਸਿੰਘ ਗੱਤਕਾ ਖੇਡਦੇ ਸਾਰੇ ਜਾ ਰਹੇ ਨੇ। ਇਹ ਘੋੜੇ 'ਤੇ ਜੋ ਸਾਹਮਣੇ ਆ ਰਹੇ ਨੇ ਇਹ ਜਥੇਦਾਰ ਨੇ ਬੁੱਢੇ ਦਲ ਵਾਲੇ। ਬੁੱਢਾ ਦਲ ਪਿੱਛੇ ਤਰਨਾ ਦਲ
ਬਾਬਾ ਵਿਧੀ ਚੰਦ ਕਾ ਇਹ ਘੋੜੇ ਤੇ ਜੋ ਆ ਰਹੇ ਨੇ ਇਹ ਇਹਨਾਂ ਦੇ ਜਥੇਦਾਰ ਨੇ ਵੱਡੇ ਜਗਾਰੇ ਵੱਜਦੇ ਨੇ ਨਿਹੰਗ ਸਿੰਘ ਟੰਗ ਦੇ ਜਾ ਰਹੇ ਨੇ ਪਿੱਛੇ ਜੀਪ ਆ ਰਹੀ ਹੈ ਥੱਲੇ ਲੈ ਇਹ ਨਿਹੰਗ ਸਿੰਘ ਦੋ ਘੋੜੇ ਲਈ ਜਾ ਰਿਹਾ ਥੱਲੇ ਉਦੋਂ ਹੋਰ ਛੋਟਾ ਨਿਹੰਗ ਸਿੰਘ ਬੱਚਾ ਇਸਾ ਸਿੰਘ ਜੀ ਜੋ ਸਾਹਮਣੇ ਚਿੱਟਾ ਘੋੜਾ ਦੇਖਦੇ ਨੇ ਨਿਹੰਗ ਸਿੰਘ ਦੇ ਕੋਲ ਇਹਦੇ ਉੱਪਰ ਇਹ ਆਪ ਸਵਾਰੀ ਨਹੀਂ ਕਰਦੇ ਇਹਦੇ 'ਤੇ ਦੱਸਦੇ ਨੇ ਵੀ ਮਹਾਰਾਜ ਵਾਸਤੇ ਇਹ ਘੋੜਾ ਹੈ ਰੋਕਿਓ ਬਾਬਾ ਗੁਰਦੇਵ ਸਿੰਘ ਜੀ ਘੋੜੇ 'ਤੇ ਨਿਹੰਗ ਸਿੰਘ ਜਾ ਰਹੇ ਨੇ ਛੋਟੇ ਨਿਹੰਗ ਸਾਹਿਬ ਜੀ ਘੋੜੇ 'ਤੇ ਜਾ ਰਹੇ ਨੇ ਬਾਬਾ ਜੀ ਘੋੜੇ ਰੋਕਿਓ ਬਾਬਾ ਕੇਰ ਸਿੰਘ ਜੀ ਨਿਹੰਗ ਸਿੰਘ ਜਾ ਰਿਹਾ ਘੋੜੇ ਤੇ ਸੰਗ ਦੀ ਵਿੱਚ ਖਿਚਲ ਸਾਹ ਸਾਹਮਣੇ ਜੋ ਤੁਸੀਂ ਦੇਖ ਰਹੇ ਹਾਂ ਲੱਖਾਂ ਕਰੋੜਾਂ ਦੀ ਗਿਣਤੀ ਵਿੱਚ ਸਿੰਘ ਜਲੂਸ ਦੇ ਮਗਰ ਜਾ ਰਿਹਾ ਹੈ ਕੋਈ ਖੜ੍ਹੇ ਦੇਖ ਰਹੇ ਨੇ ਅਤੇ ਸਾਹ ਸੰਗ ਜੋ ਤੁਸੀਂ ਹੁਣ ਦੇਖ ਰਹੇ ਸਾਹਮਣੇ ਫਿਲਮ ਗੁਰਮੁਖ ਪਿਆਰੇ ਇਹਨੀ ਸਾਰਿਆਂ ਨੇ ਮਹੱਲਾ ਦੇਖ ਲਿਆ ਆਪਣੇ ਆਪਣੇ ਨਗਰਾਂ ਸ਼ਹਿਰਾਂ ਨੂੰ ਸੰਗਤ ਜਾ ਰਹੀ ਹੈ ਸਾਹਮਣੇ
ਇਹ ਦਲ ਨੰਗਾ ਸਿੰਘਾਂ ਦਾ ਵੱਡਾ ਇਹ ਆ ਰਿਹਾ ਮੋਹਰੇ ਗੱਤਕਾ ਖੇਡਦੇ ਨੇ ਜਥੇਦਾਰ ਘੋੜੇ 'ਤੇ ਜੋ ਚਿੱਟਾ ਪਰਨਾ ਮੋਢਿਆਂ 'ਤੇ ਹੈ ਹਾਂਜੀ ਊਠ 'ਤੇ ਆ ਰਹੇ ਨੇ ਨਾਲੇ ਸੰਖ ਵੀ ਜਾਂਦੇ ਆ ਊਠ 'ਤੇ ਬੈਠੇ ਇਹਨਾਂ ਦੇ ਪਿੱਛੇ ਸਾਧ ਸੰਗਤ ਜੀ ਨਿਹੰਗ ਸਿੰਘ ਗੱਡੇ 'ਤੇ ਆ ਰਹੇ ਨੇ ਥੱਲੇ ਲੈ ਪੈਰਾਂ 'ਤੇ ਥੱਲੇ ਹੋਰ ਥੱਲੇ ਇਹ ਤੋਂ ਉੱਪਰ ਇਹ ਸਾਧ ਸਾਰੇ ਸੰਗਤਾਂ ਘਰਾਂ ਨੂੰ ਜਾ ਰਹੀਆਂ ਨੇ ਸਾਰੇ ਤੰਬੂ ਲੱਗੇ ਹੋਏ ਨੇ ਅੱਗੇ ਸਾਹਮਣੇ ਸਰੋਵਰ ਆ ਜਿੱਥੇ ਸੰਗਤਾਂ ਇਸ਼ਨਾਨ ਕਰਦੀਆਂ ਕੇਸ ਗਾਰਡ ਦੇ ਥੱਲੇ ਗਰਾਊਂਡ ਵਿੱਚ ਟ੍ਰੈਕਟਰ 'ਤੇ ਜੋ ਬੈਠੇ ਨੇ ਸੰਗਤਾਂ ਇਹ ਘਰਾਂ ਨੂੰ ਜਾ ਰਹੀਆਂ ਨੇ ਇਹ ਵੀ ਕਈ ਹਜ਼ਾਰਾਂ ਦੀ ਗਿਣਤੀ 'ਚ ਇਸ ਮੇਲੇ 'ਤੇ ਆਏ ਨੇ ਲੈ ਕੇ ਨਗਰ ਨੂੰ ਸਾਰਿਆਂ ਨੂੰ ਹੋਲੇ ਮਹੱਲੇ 'ਤੇ ਲਿਆਏ ਅਤੇ ਸਾਹਮਣੇ ਬੱਸ ਖਾਲਸਾ ਜੀ ਤੁਸੀਂ ਦੇਖ ਰਹੇ ਹਾਂ ਇੰਗਲੈਂਡ ਵਾਲੇ ਗੁਰਮੁਖਾਂ ਨੇ ਬੱਸ ਬਾਬਾ ਸੇਵਾ ਸੁਣਨ ਦਿੱਤੀ ਸੀ ਹੋਲਾ ਮਹੱਲਾ ਦੇਖ ਕੇ ਸਾਰੀ ਫਿਲਮ ਖਿੱਚ ਕੇ ਕੇਸਗੜ੍ਹ ਦੇ ਪੌੜੀਆਂ ਦੇ ਥੱਲੇ ਚੌਂਕ ਦੇ ਵਿੱਚ ਖੜ੍ਹੀ ਆ ਭਾਈ ਦਰਸ਼ਨ ਸਿੰਘ ਅੱਗੇ ਇੱਕ ਉਹਨਾਂ ਦਾ ਬਾਬਾ ਸੇਵਾ ਸੁਣਨ ਦਾ ਕਲਿੰਡਰ ਡਰਾਈਵਰ ਵਿੱਚ ਬੈਠੇ ਨੇ ਉੱਪਰ ਹਰਭਜਨ ਸਿੰਘ ਜੀ ਬਾਲ ਸਾਹਿਬ ਵਾਲੇ ਖੜ੍ਹੇ ਇਹ ਸਾਧ ਜੀ ਉਹ ਸਾਹਮਣੇ ਤੁਸੀਂ ਦੇਖਦੇ ਆ ਕੇਸਗੜ੍ਹ ਸਾਹਿਬ ਸ਼੍ਰੋਮਣੀ ਕਮੇਟੀ ਦਾ ਜੇ ਇਹ ਲੰਗਰ ਹੈ ਇਸ ਥੱਲੇ ਬੈਠ ਕੇ ਸੰਗਤਾਂ ਸਾਰੀਆਂ ਲੰਗਰ ਛਕਦੀਆਂ ਬੜੀ ਜਗ੍ਹਾ ਖੁੱਲ੍ਹੀ ਆ ਇਹਦੇ ਥੱਲੇ ਸਰਾਂ ਆ ਯਾਤਰੂਆਂ ਵਾਸਤੇ ਰਹਿਣ ਵਾਸਤੇ ਉੱਪਰ ਸਾਹਮਣੇ ਜੋ ਤੁਸੀਂ ਦੇਖਦੇ ਆ ਇਹ ਕੇਸਗੜ੍ਹ ਸਾਹਿਬ ਦਾ ਨਿਸ਼ਾਨ ਸਾਹਿਬ ਹੈ ਇਹ ਨਿਸ਼ਾਨ ਸਾਹਿਬ ਕੇਸਗੜ੍ਹ ਸਾਹਿਬ ਦਾ ਹੈ ਜੀ ਇਹ ਸਾਧ ਸੰਗਤ ਜੀ ਲੰਗਰ ਦੀ ਸੇਵਾ ਰਾਤ ਦਿਨ ਹੋਲੇ ਮਹੱਲੇ 'ਤੇ ਕਰ ਰਹੇ ਨੇ ਤਾਂ ਕੇਸਗੜ੍ਹ ਸਾਹਿਬ ਆਨੰਦਪੁਰ ਸਾਹਿਬ ਇਹ ਸੰਗਤ ਜੀ ਕੇਸਗੜ੍ਹ ਸਾਹਿਬ ਦੀ ਦਰਸ਼ਨੀ ਡੇੜੀ ਹੈ ਸੰਗਤਾਂ ਅੰਦਰ ਜਾ ਰਹੀਆਂ ਮਹਾਰਾਜ ਦੇ ਦਰਸ਼ਨ ਵਾਸਤੇ ਇਸ ਆਸਣ ਜੀ ਸਾਹਮਣੇ ਜੋ ਤੁਸੀਂ ਦੇਖ ਰਹੇ ਹਾਂ ਕੇਸਗੜ੍ਹ ਸਾਹਿਬ ਮਹਾਰਾਜ ਦੇ ਤਖ਼ਤ ਦਾ ਨਿਸ਼ਾਨ ਸਾਹਿਬ ਇਹ ਹੈ ਸਾਧ ਸੰਗਤ ਜੋ ਸਾਹਮਣੇ ਤੁਸੀਂ ਦੇਖਦੇ ਹਾਂ ਕੇਸਗੜ੍ਹ ਸਾਹਿਬ ਤਖ਼ਤ ਦੀ ਫੋਟੋ ਅੰਦਰ ਅੰਦਰ ਲਈ ਹੈ ਸਾਹਮਣੇ ਮਹਾਰਾਜ ਦਸਵੇਂ ਪਾਤਸ਼ਾਹ ਦੇ ਸ਼ਸਤਰ ਨੇ ਸਾਰੇ ਸੁਬਹਾ ਸ਼ਾਮ ਨੂੰ ਦਿਖਾਲਦੇ ਨੇ ਸੰਗਤ ਨੂੰ ਨਿਹੰਗ ਸਿੰਘ ਜੀ ਖਾਲਸੇ ਸਾਹਮਣੇ ਜੋ ਦੇਖ ਰਹੇ ਹਾਂ ਬਿਰ ਨਿਹੰਗ ਸਿੰਘ ਹੋਲਾ ਮਹੱਲਾ ਤੋਂ ਮਾਤਾ ਜੀ ਤੋਂ ਜੀ ਦੇ ਗੁਰਦੁਆਰੇ ਸਥਾਨ ਤੋਂ ਆ ਕੇ ਮਹਾਰਾਜ ਦਾ ਸ਼ਬਦ ਸੁਣ ਰਹੇ ਨੇ
ਸੰਤ ਨੂੰ ਸਤਾਲ ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਖਾਲਸਾ ਜੀ ਸਾਹਿਬ ਤਖਤ ਸ੍ਰੀ ਕੇਸਗੜ੍ਹ ਸਾਹਿਬ ਇੱਥੇ ਦਸ਼ਮੇਸ਼ ਧਰਨਾਂ ਨਾਲ ਹੋਲਾ ਮਹੱਲਾ ਖੇਡਣ ਵਾਸਤੇ ਔਰ ਗੁਰੂ ਘਰ ਦੇ ਦਰਸ਼ਨ ਕਰਨ ਵਾਸਤੇ ਦਲ ਆਇਆ ਔਰ ਸਰਬੱਤ ਸੰਤਾਂ ਨੇ ਇੱਥੇ ਬਹੁਤ ਜ਼ਿਆਦਾ ਉਤਸ਼ਾਹ ਨਾਲ ਸਾਹਿਬਾਂ ਨੂੰ ਤਖਤ ਦੇ ਉੱਤੇ ਆਇਆ ਔਰ ਸਾਰੀਆਂ ਸਿੱਖ ਸੰਗਤਾਂ ਮੌਕੇ 'ਤੇ ਹਾਜ਼ਰ ਸਨ। ਅਸੀਂ ਆਈਆਂ ਸੱਚੀ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਔਰ ਜਿਹੜੇ ਸਿੱਖ ਸਾਡੇ ਬਾਬਾ ਸੇਵਾ ਸਿੰਘ ਸੰਤਾਂ ਦੇ ਘਰੋਂ ਬੀਬੀ ਹੈ। ਬਾਬਾ ਸੇਵਾ ਸਿੰਘ ਜੀ ਹਲਟੀ ਗੇੜ ਰਹੇ ਨੇ ਕਰੀਮਪੁਰ ਦੀ ਸਲਾਨ ਪਿੰਡ ਕਰਨ ਵਾਸਤੇ। ਇਹ ਸਤਸੰਗ ਸਾਹਮਣੇ ਜੋ ਦੇਖਦੇ ਗੁਰੂ ਹਰਗੋਬਿੰਦ ਸਾਹਿਬ ਦਾ ਅਸਥਾਨ ਪਿੰਡ ਕਰੀਮਪੁਰ, ਬਾਬਾ ਸੇਵਾ ਸਿੰਘ ਜੀ ਸੰਗਤਾਂ ਸਮੇਤ ਦਰਸ਼ਨ ਦੇ ਰਹੇ ਪਿੰਡ ਕਰੀਮਪੁਰ। ਸੰਗਤ ਅੰਮ੍ਰਿਤਸਰ ਦੀ ਹੈ, ਅੰਮ੍ਰਿਤਸਰ ਦੇ ਸਾਰੀ ਸੰਗਤ ਅਨੰਦਪੁਰ ਤੋਂ ਗੁਰੂ ਕੀ ਕਾਂਸੀ ਅੰਮ੍ਰਿਤਸਰ ਜਾ ਰਹੀ ਸੰਗਤ ਸਾਰੀ। ਸਤਸੰਗ ਜੀ ਗੁਰਦੁਆਰਾ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦਾ ਹੈ। ਸਤਸੰਗ ਜੀ ਇਸ ਗੁਰਦੁਆਰੇ ਦਾ ਇਹ ਲੰਗਰ ਬਾਬਾ ਜੀ ਨੇ ਤਿਆਰ ਕੀਤਾ। ਸੰਗਤ ਇਸ ਜਗ੍ਹਾ ਦਾ ਸ਼ਹੀਦਾਂ ਦਾ ਨਿਸ਼ਾਨ ਸਾਹਿਬ। ਸਤਸੰਗ ਜੀ ਇਸ ਜਗ੍ਹਾ 'ਤੇ ਬਾਬਾ ਜੀਤ ਸਿੰਘ ਜੀ ਆਏ ਸੀਗੇ। ਇਹ ਸ਼ਹੀਦਾਂ ਦੀ ਯਾਦਗਾਰ ਹੈ, ਬਾਬਾ ਸੇਵਾ ਸਿੰਘ ਜੀ ਨੇ ਇਹ ਬਣਾਈ ਸੀ। ਇਸ ਪਿੰਡ ਦੇ ਵਿੱਚ ਕੋਈ ਕੋਠੇ 'ਤੇ ਸੌ ਨਹੀਂ ਸਕਦਾ। ਇਹ ਬਾਬਾ ਸੇਵਾ ਸਿੰਘ ਜੀ ਨੇ ਫਿਰ ਇਹ ਯਾਦਗਾਰ ਬਣਾਈ, ਫਿਰ ਲੋਕ ਇੱਥੇ ਕੋਠੇ 'ਤੇ ਸੌਣ ਲੱਗੇ, ਨਹੀਂ ਤਾਂ ਸੌਣ ਨਹੀਂ ਸਕਦੇ ਰਾਤ ਨੂੰ। ਇਹ ਬਾਬਾ ਸੇਵਾ ਸਿੰਘ ਜੀ ਹਲਟੀ ਇਸ ਜਗ੍ਹਾ 'ਤੇ ਗੇਟ ਦੇ ਸੰਗਤਾਂ ਦੇ ਇਸ਼ਨਾਨ ਵਾਸਤੇ ਇੱਧਰ ਲੈ ਆਵੇ। ਸੰਗਤਾਂ ਜਲ ਪੀਂਦੀਆਂ, ਇਸ਼ਨਾਨ ਕਰਦੀਆਂ ਇੱਥੇ ਬਾਬਾ ਜੀ ਕਈ ਕਈ ਘੰਟੇ। ਉਸ ਟਾਈਮ ਦਾ ਇਹ ਖਾਲਸਾ ਜੀ ਖੂਹਾ ਇਸ ਜਗ੍ਹਾ 'ਤੇ ਵੀ ਬਾਬਾ ਜੀ ਸੇਵਾ ਕਰਾ ਰਹੇ ਨੇ। ਇਹ ਸਤਸੰਗ ਜੀ ਸਾਹਮਣੇ ਜੋ ਤੁਸੀਂ ਦੇਖ ਰਹੇ ਹਾਂ, ਬਾਬਾ ਸੇਵਾ ਸਿੰਘ ਜੀ ਮਿਸਤਰੀ ਜੀ ਹੋਰ ਸਾਰੀ ਸੰਗਤ ਇਸ ਜਗ੍ਹਾ 'ਤੇ। ਸਤਸੰਗ ਜੀ ਸਾਹਮਣੇ ਜੋ ਦੇਖਦੇ ਹਾਂ ਕਿ ਤਖ਼ਤ ਸ੍ਰੀ ਦਮਦਮਾ ਸਾਹਿਬ ਗੁਰੂ ਕੀ ਕਾਂਸੀ ਤਲਵੰਡੀ ਸਾਬੋ ਦਸਵੇਂ ਪਾਤਸ਼ਾਹ ਜੀ ਇੱਥੇ ਕਾਫੀ ਸਮਾਂ ਠਹਿਰੇ ਸੀ। ਜਿੰਨੀ ਵੀ ਹੁਣ ਤੁਸੀਂ ਅੱਗੇ ਫਿਲਮ ਦੇਖੋਗੇ ਸਾਰੀ ਕਿ ਮਹਾਰਾਜ ਸਾਹਮਣੇ ਜੋ ਤੁਸੀਂ ਦੇਖ ਰਹੇ ਫਿਲਮ ਇੱਥੋਂ ਦੇ ਗ੍ਰੰਥੀ ਸਾਹਿਬ ਜੀ ਤਖ਼ਤ ਦੇ ਮਹਾਰਾਜ ਦੇ ਨੇ ਅਤੇ ਬਾਬਾ ਸੇਵਾ ਸਿੰਘ ਜੀ ਨੇ ਲਾਗੇ ਮਿਸਤਰੀ ਸਾਹਿਬ ਦੂਸਰੇ ਇੱਥੋਂ ਦੇ ਮੈਨੇਜਰ। ਇਹ ਜੋ ਤੁਸੀਂ ਸਾਹਮਣੇ ਦੇਖਦੇ ਟੋਪੀ ਵਾਲੇ ਇਹ ਸਾਰਾ ਹੀ ਸੰਖਮਲ ਮੱਲ ਦਾ ਇੱਥੇ ਸਾਰਾ ਇਹ ਕੰਮ ਕਰਦੇ ਆ, ਬਾਬਾ ਜੀ ਨੇ ਲਾਇਆ ਇਹਨਾਂ ਬਾਕੀ ਦੂਸਰੀ ਸੰਗਤ ਨਾਲ। ਖਾਸੇ ਸਾਹਮਣੇ ਜਦੋਂ ਦੇਖ ਰਹੇ ਜਿਹਨਾਂ ਦੇ ਕੋਟ ਪਾਇਆ ਚਿੱਟੀ ਪੱਗ ਬੰਨੀਆਂ ਇਹ ਮਿਸਤਰੀ ਆ। ਸਾਰੇ ਜਿੰਨੇ ਵੀ ਗੁਰਦੁਆਰੇ ਬਣਦੇ ਬਾਬਾ ਸੇਵਾ ਸਿੰਘ ਜੀ ਇਹਨਾਂ ਨੂੰ ਦੱਸਦੇ, ਸਾਰਾ ਆਪ ਨਕਸ਼ਾ ਤਿਆਰ ਕਰਦੇ ਨੇ ਗੁਰੂ ਕੀ ਕਾਂਸੀ ਦਰਸ਼ਨਾਂ ਵਾਸਤੇ ਆਏ ਨੇ ਜੋ ਸਾਹਮਣੇ ਤੁਸੀਂ ਖੜ੍ਹੇ ਦੇਖਦੇ ਨੇ। ਸਾਹਮਣੇ ਜੋ ਤੁਸੀਂ ਮਹਾਰਾਜਾ ਦਰਬਾਰ ਦੇਖ ਰਹੇ ਹਾਂ ਇਹ ਮਾਤਾ ਜੀਤੋ ਜੀ ਅਤੇ ਸਾਹਿਬਪੁਰ ਦਾ ਸਥਾਨ ਹੈ ਜਿਸ ਵੇਲੇ ਮਹਾਰਾਜ ਭਾਈ ਕੀ ਡਰੋਲੀ ਆਏ ਸੀ ਉਦੋਂ ਮਾਤਾ ਜੀ ਇੱਥੇ ਬੈਠੇ ਸੀ। ਇਹ ਆਸੇ ਪਾਸੇ ਸਾਰਾ ਹੀ ਬਾਬਾ ਸੇਵਾ ਸਿੰਘ ਜੀ ਬਾਗ ਲਗਾ ਰਹੇ ਨੇ, ਤਰ੍ਹਾਂ ਤਰ੍ਹਾਂ ਦੇ ਬੂਟੇ ਫੁੱਲ ਬਹੁਤ ਕੀਮਤੀ ਹੈ ਸਾਰੇ। ਸਤਸੰਗ ਜੀ ਸਾਹਮਣੇ ਜੋ ਨਿਸ਼ਾਨ ਸਾਹਿਬ ਤੁਸੀਂ ਦੇਖ ਰਹੇ ਹਾਂ ਇਹ ਮਾਤਾ ਜੀਤੋ ਜੀ ਦਾ ਮਾਤਾ ਸਾਹਿਬ ਕੌਰ ਜੀ ਦੇ ਅਸਥਾਨ 'ਤੇ ਨਿਸ਼ਾਨ ਸਾਹਿਬ ਹੈ। ਬਾਬਾ ਜੀ ਨਿਸ਼ਾਨ ਸਾਹਿਬ ਦੇ ਕੋਲ ਖੜ੍ਹੇ ਨੇ, ਦੂਸਰੇ ਪਾਸੇ
ਸਰਦਾਰ ਸਾਹਿਬ ਜੀ ਹੈ, ਇਸ ਇਹਨਾਂ ਨੇ ਮਾਤਾ ਜੀ ਤੋਂ ਜੀ ਮਾਤਾ ਸਾਹਿਬ ਕੋਲ ਆਸੇ ਪਾਸੇ ਗੁਰਦੁਆਰੇ ਬਾਗ ਲਗਾਇਆ, ਬਹੁਤ ਕੀਮਤੀ ਬੂਟੇ ਫਲਾਂ ਦੇ, ਫੁੱਲਾਂ ਦੇ, ਹੋਰ ਕਈ ਕਿਸਮ ਦੇ ਜਿਹੜੇ 12 ਮਹੀਨੇ ਬੂਟੇ ਫਲ ਦੇਣ ਵਾਲੇ ਹੈ। ਇਸੇ ਤਰ੍ਹਾਂ ਕਿੰਨੀ ਸਰਦਾਰ ਹੋਣੀ ਗੰਗਾਨਗਰ ਤੋਂ ਆਏ ਆ, ਕੀਰਤਨਪੁਰ ਸਾਹਿਬ ਵੀ ਬਾਬਾ ਜੀ ਨਾਲ ਕੋਲ ਬਹੁਤ ਵੱਡਾ ਬਾਗ ਲਗਾ ਰਹੇ, ਹੋਰ ਕਈ ਗੁਰਦੁਆਰੇ ਅਸਥਾਨਾਂ 'ਤੇ ਵੀ ਇਹ ਸੇਵਾ ਕਰ ਰਹੇ ਨੇ। ਇਹ ਖਾਲਸੇ ਸਾਹਮਣੇ ਜੋ ਦੇਖ ਰਹੇ ਬਾਬਾ ਜੀ ਬਾਗ ਦੇ ਵਿੱਚ ਖੜ੍ਹੇ ਨੇ, ਸਾਹਮਣੇ ਜੋ ਬੂਟਾ ਨਜ਼ਰ ਆਉਂਦਾ ਇਹ ਬੂਟਾ ਨਿੰਬੂਆਂ ਦਾ ਹੈ, 12 ਮਹੀਨੇ ਇਹਨੂੰ ਨਿੰਬੂ ਲੱਗਦੇ ਰਹਿੰਦੇ ਨੇ, ਅਤੇ ਕੋਲ ਜਾ ਕੇ ਬੂਟੇ ਦੇਖੀਏ ਤਾਂ ਖੁਸ਼ਬੋ ਬੜੀ ਬਹੁਤ ਸੁੰਦਰ ਆ ਰਹੀ ਹੈ। ਇਸ ਤਰ੍ਹਾਂ ਦੇ ਕਈ ਕਿਸਮ ਦੇ ਛੋਟੇ ਛੋਟੇ ਬੂਟੇ ਹਰੇ ਹੋਰ ਆਸੇ ਪਾਸੇ ਲੱਗੇ ਹੋਏ ਨੇ, ਹੋਰ ਸਾਲ ਤੱਕ ਸਾਰੇ ਤਿਆਰ ਹੋਏ ਨੇ, ਅੰਬਾਂ ਦੇ ਵੀ ਹੋਰ ਗੁਲਾਬ। ਬਾਬਾ ਜੀ ਸੇਵਾ ਕਰਾ ਰਹੇ ਨੇ। ਖਾਲਸਾ ਜੀ ਸਾਹਮਣੇ ਜੋ ਦੇਖ ਰਹੇ ਤੁਸੀਂ ਇਹ ਨਵੇਂ ਪਾਤਸ਼ਾਹ ਸਥਾਨ ਦੀ ਆ, ਹਾਲੇ ਸਾਰੀ ਇਸ ਗੁਰਦੁਆਰੇ ਦੀ ਸੇਵਾ ਹੋ ਰਹੀ ਹੈ। ਇਹ ਨਿਸ਼ਾਨ ਸਾਹਿਬ ਹੈ, ਤੁਸੀਂ ਇਹ ਮੰਜੀ ਸਾਹਿਬ ਗੁਰੂ ਰਾਮਦਾਸ ਮਹਾਰਾਜ ਦੇ ਅਸਥਾਨ 'ਤੇ ਮਹਾਰਾਜ ਦਾ ਜਿਸ ਵੇਲੇ ਦੀਵਾਨ ਲੱਗਦਾ, ਮਹਾਰਾਜ ਸਵਾਰੀ ਇਸ ਜਗ੍ਹਾ 'ਤੇ ਸ਼ਾਮ ਦੇ ਟਾਈਮ ਬਿਰਾਜਮਾਨ ਹੋ ਗਏ। ਕਮਰਾ ਸ਼ੀਸ਼ੇ ਦਾ ਸਾਰਾ ਹੀ ਇਹ ਤਿਆਰ ਹੋ ਰਿਹਾ, ਬਹੁਤ ਸੁੰਦਰ ਹੈ ਅੰਦਰ। ਹੋਰ ਅੱਗੇ ਦੇਖੋ ਸਤਸੰਗ ਜੀ ਦੇ ਸਾਹਮਣੇ ਤੁਸੀਂ ਉੱਪਰ ਸਾਰੇ ਇਹ ਸ਼ੀਸ਼ੇ ਦਾ ਦੀਵਾਰ ਦੇਖ ਰਹੇ ਹਾਂ, ਇਹ ਗੁਰੂ ਮਹਾਰਾਜ ਅਸਥਾਨ ਦੀ ਹੈ। ਸੰਤ ਬਾਬਾ ਕਰਤਾਰ ਸਿੰਘ ਜੀ ਇਸ ਜਗ੍ਹਾ ਦੀ ਪਟਨੇ ਸਾਹਿਬ ਵਾਲੇ ਸੇਵਾ ਕਰਾ ਰਹੇ ਨੇ, ਬਾਹਰ ਵੀ ਅੰਦਰ ਵੀ। ਬਹੁਤ ਸੁੰਦਰ ਜਗ੍ਹਾ ਹੈ, ਵੱਡਾ ਬਹੁਤ ਭਾਰੀ ਹਾਲ ਹੈ, ਇੱਦਾਂ ਦਾ ਹਾਲ ਕੋਈ ਪੰਜਾਬ ਦੇ ਵਿੱਚ ਹਾਲੇ ਤੱਕ ਨਹੀਂ। ਬਾਬਾ ਸਤਸੰਗ ਜੀ ਜੋ ਦੇਖ ਰਹੇ ਹਾਂ, ਗੁਰੂ ਰਾਮਦਾਸ ਮਹਾਰਾਜ ਜੀ ਦੇ ਹਰਿਮੰਦਰ ਸਾਹਿਬ ਕਰਮਾਂ ਦੇ ਵਿੱਚ ਇਹ ਫੋਟੋ ਲਈ ਜਾ ਰਹੇ। ਸ਼ਪੀਲ ਹੈ, ਆਏ ਗਏ ਸਾਧ ਸੰਗਤ ਨੂੰ ਜਲਮਾਈਆਂ ਬੀਬੀਆਂ ਛਕਾਉਂਦੀਆਂ ਨੇ। ਇਹ ਹਰਿਮੰਦਰ ਸਾਹਿਬ ਮਹਾਰਾਜ ਦੀ, ਗੁਰੂ ਰਾਮਦਾਸ ਜੀ ਦੀ, ਗੁਰੂ ਰਾਮਦਾਸ ਜੀ ਵਿਕਰਮਾਂ ਦੇ ਵਿੱਚ ਗੁਰਮੁਖ ਪਿਆਰੇ ਆ ਰਹੇ, ਅੱਖਾਂ ਤੋਂ ਇਹਨਾਂ ਨੂੰ ਇਹ ਦੀਦਾ ਨੇ। ਇਹ ਸਾਧ ਸੰਗਤ ਜੀ ਹਰਿਮੰਦਰ ਸਾਹਿਬ ਵਿਕਰਮਾਂ ਦੇ ਵਿੱਚ ਜੋ ਬੁੰਗੇ ਬਣੇ ਨੇ ਉਹ ਦਰਸ਼ਨ ਰੇੜੀ ਹੈ, ਇਸ ਦੀ ਸੇਵਾ ਸੰਤ ਪੂਰੀ ਵਾਲੇ ਜੀ ਨੇ ਕਰਾਈ ਹੈ। ਇਹ ਸਾਹਮਣੇ ਖਾਲਸਾ ਜੋ ਦੇਖ ਰਹੇ ਹਾਂ ਦਰਸ਼ਨ ਰੇੜੀ ਹੈ ਹਰਿਮੰਦਰ ਸਾਹਿਬ ਮਹਾਰਾਜ ਜੀ, ਇਹ ਅਕਾਲ ਤਖ਼ਤ ਸਾਹਿਬ ਜੀ, ਇਹ ਖਾਲਸਾ ਹਰਿਮੰਦਰ ਸਾਹਿਬ ਕਰਮਾਂ ਦੇ ਇਹ ਮਾਈਆਂ ਛਪੀਲ ਲਾ ਕੇ ਸਾਧ ਸੰਗਤ ਨੂੰ ਜਲ ਛਕਾ ਰਹੇ, ਇਹ ਫੁੱਲਾਂ ਵਾਲੇ ਨੇ। ਸਾਹਮਣੇ ਨਿਸ਼ਾਨ ਸਾਹਿਬ ਅਕਾਲ ਤਖ਼ਤ ਸਾਹਿਬ ਜੀ ਦਾ ਹੈ। ਸਤਸੰਗ ਜੀ ਜੋ ਤੁਸੀਂ ਦੇਖ ਰਹੇ ਹਾਂ ਅਕਾਲ ਤਖ਼ਤ ਸਾਹਿਬ ਦਰਸ਼ਨ ਰੇੜੀ ਦੇ ਦਰਮਿਆਨ ਵਿੱਚ ਜੋ ਫੋਟੋ ਦੇਖ ਰਹੇ ਹਾਂ ਉਹ ਆ, ਸਤਸੰਗ ਬੈਠੀ ਆ, ਕੋਈ ਆ ਰਹੀ ਹੈ ਕੋਈ ਜਾ ਰਹੀ ਹੈ, ਸਾਹਮਣੇ ਕੀਰਤਨ ਹੋ ਰਿਹਾ, ਸਾਰੀ ਸੰਗਤ ਬੈਠੀ ਤੁਸੀਂ ਦੇਖ ਰਹੇ ਹਾਂ। ਸੰਗਤਾਂ ਸਤਸੰਗ ਜੀ ਹਰਿਮੰਦਰ ਸਾਹਿਬ ਦਰਸ਼ਨ ਕਰਕੇ ਆ ਰਹੀਆਂ ਅਕਾਲ ਤਖ਼ਤ ਸਾਹਿਬ ਜੀ ਨੇ। ਸਾਹਮਣੇ ਖਾਲਸਾ ਜੀ ਤੁਸੀਂ ਫੋਟੋ ਦੇਖ ਰਹੇ ਹਾਂ ਅਕਾਲ ਤਖ਼ਤ ਸਾਹਿਬ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੀ, ਥੱਲੇ ਰਾਗੀ ਸਿੰਘ ਕੀਰਤਨ ਸ਼ਾਮ ਦਿਆ ਕਰ ਰਹੇ ਨੇ। ਜਮ ਜਗਾਤੀ ਲੁਟੈ
ਮੰਡਨ ਕਾਬੂ ਕਰਤੇ ਕਾ ਨਿਮਖ ਰਹੇ ਆ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪਣਗ ਹੈ, ਇੱਥੇ ਮਹਾਰਾਜ ਜੀ ਦਾ ਪ੍ਰਕਾਸ਼ ਇਸ ਜਗ੍ਹਾ ਤੋਂ ਹਰਿਮੰਦਰ ਸਾਹਿਬ ਜਾਂਦਾ, ਹਰਿਮੰਦਰ ਸਾਹਿਬ ਤੋਂ ਇੱਥੇ ਅਕਾਲ ਤਖਤ ਸਾਹਿਬ ਜੀ ਮਹਾਰਾਜ ਦਾ ਪੰਜਵੇਂ ਪਾਤਸ਼ਾਹ ਥੱਲੇ ਬਿਰਾਜਮਾਨ ਹੁੰਦੇ ਸੀ। ਖਾਲਸੇ ਸਾਹਮਣੇ ਜੋ ਤੁਸੀਂ ਦੇਖ ਰਹੇ ਹਾਂ ਅਕਾਲ ਤਖਤ ਸਾਹਿਬ ਹੈ। ਇਸ ਜਗ੍ਹਾ ਵਿੱਚ ਮਹਾਰਾਜ ਦੇ ਸਾਰੇ ਸ਼ਸਤਰ ਨੇ। ਇਹ ਅੰਦਰਲੀ ਫੋਟੋ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਪ੍ਰਕਾਸ਼ ਹੈ। ਇਸ ਜਗ੍ਹਾ ਦੇ ਇਹ ਸੇਵਾਦਾਰ ਹੈਗੇ ਅਕਾਲ ਤਖਤ ਸਾਹਿਬ। ਇਹ ਖਾਲਸਾ ਦੇ ਸਾਹਮਣੇ ਜੇ ਤੁਸੀਂ ਦੇਖਦੇ ਹਾਂ ਇਹ ਫੁੱਲਾਂ ਦੇ ਸਿਹਰੇ ਬਣੇ ਉਹਨੇ, ਇੱਥੋਂ ਸੰਗਤਾਂ ਲਿਜਾ ਕੇ ਹਰਿਮੰਦਰ ਸਾਹਿਬ ਅਕਾਲ ਤਖਤ ਸਾਹਿਬ ਚੜ੍ਹਾਉਂਦੇ। ਸਤਸੰਗ ਜੀ ਸਾਹਮਣੇ ਜੋ ਸਥਾਨ ਤੁਸੀਂ ਦੇਖਦੇ ਹਾਂ ਇਹ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ ਹੈ। ਇਸ ਜਗ੍ਹਾ 'ਤੇ ਨੌਵੇਂ ਪਾਤਸ਼ਾਹ ਜੀ ਮਹਾਰਾਜ ਆਏ ਸੀ ਹਰਿਮੰਦਰ ਸਾਹਿਬ ਜੀ ਦੇ ਦਰਸ਼ਨ ਕਰਨ ਵਾਸਤੇ, ਇਸ ਜਗ੍ਹਾ 'ਤੇ ਬੈਠੇ ਸੀ। ਜਾ ਕੇ ਉਸ ਟਾਈਮ ਦੇ ਪੁਜਾਰੀਆਂ ਨੂੰ ਜਾ ਕੇ ਕਿਹਾ ਸੇਵਾਦਾਰ ਨੌਵੇਂ ਪਾਤਸ਼ਾਹ ਆਏ ਆ ਦਰਸ਼ਨ ਕਰਨ ਵਾਸਤੇ ਅਤੇ ਤੁਸੀਂ ਇੰਤਜ਼ਾਰ ਕਰਨਾ। ਉਹ ਡੋਰਾਂ ਬੰਦ ਕਰਕੇ ਹਰਿਮੰਦਰ ਸਾਹਿਬ ਦੇ ਦਰਵਾਜ਼ੇ ਬੰਦ ਕਰਕੇ ਘਰਾਂ ਨੂੰ ਚਲੇ ਗਏ। ਇੱਥੋਂ ਸਰਾਫ ਦਿੱਤਾ ਸੀ ਅੰਮ੍ਰਿਤਸਰੀਏ ਅੰਦਰ ਸੜੀਏ। ਇਹ ਖਾਲਸਾ ਜੀ ਹਰਿਮੰਦਰ ਸਾਹਿਬ ਗੁਰੂ ਰਾਮਦਾਸ ਮਹਾਰਾਜ ਜੀ ਦਾ ਹੈ। ਇਹ ਖਾਲਸਾ ਜੀ ਸਰੋਵਰ ਗੁਰੂ ਰਾਮਦਾਸ ਮਹਾਰਾਜ ਦਾ ਸੰਗਤਾਂ ਦੇ ਇਸ਼ਨਾਨ ਕਰਨ ਵਾਸਤੇ, ਇਹ ਦਰਸ਼ਨ ਡੇੜੀ ਦੀ ਸੈਡ। ਇਹ ਖਾਲਸਾ ਜੀ ਮਾਈਆਂ ਜਲ ਆਏ ਗਏ ਯਾਤਰੂਆਂ ਨੂੰ ਛਕਾਉਂਦੇ ਨੇ, ਭਾਂਡੇ ਧੋਂਦੇ ਨੇ। ਇਹ ਸ਼ਕੀਲ ਹੈ ਸਾਹਮਣੇ ਬੁੱਢਾ ਜੀ ਦੀ, ਇਹ ਬੇਰ ਹੈ ਉਹਨਾਂ ਦੇ ਹੱਥਾਂ ਦੀ ਲਾਈ ਹੋਈ ਹੈ ਹਰਿਮੰਦਰ ਸਾਹਿਬ। ਇਹ ਖਾਲਸਾ ਜੀ ਮਾਈਆਂ ਬੀਬੀਆਂ ਸਿੰਘ ਹਰਿਮੰਦਰ ਸਾਹਿਬ ਦੇ ਵਿਕਰਮਾਂ ਦੀ ਸਾਰੀ ਸੇਵਾ ਧੋ ਕੇ ਕਰਦੇ ਨੇ ਰੋਜ਼। ਇਹ ਬਾਬਾ ਬੁੱਢਾ ਜੀ ਦੀ ਬੇਰ ਹੈ। ਇਹ ਖਾਲਸਾ ਸਾਹਮਣੇ ਦੁੱਖ ਭਜਨੀ ਬੇਰੀ ਗੁਰੂ ਪਿਆਰੇ ਇਸ਼ਨਾਨ ਕਰਦੇ ਨੇ। ਸੰਗਤਾਂ ਬੇਅੰਤ ਆਵਾਜਾਵੀ ਇਸ ਜਗ੍ਹਾ 'ਤੇ ਹੈ। ਸੰਤ ਹਰੀ ਸਿੰਘ ਜੀ, ਬਲਦੇਵ ਸਿੰਘ ਜੀ, ਇਹ ਖਾਲਸਾ ਜੀ ਦਰਸ਼ਨ ਡੇੜੀ ਹਰਿਮੰਦਰ ਸਾਹਿਬ ਦੇ ਵਿਕਰਮਾਂ ਦੀ ਹੈ। ਸਾਹਮਣੇ ਇਹ ਸਰਾਂ ਹੈ ਗੁਰੂ ਰਾਮਦਾਸ ਮਹਾਰਾਜ ਜੀ ਦੀ। ਇਹ ਖਾਲਸਾ ਜੀ ਤੁਸੀਂ ਜੋ ਦੇਖਦੇ ਹਾਂ ਬਾਬਾ ਦੀਪ ਸਿੰਘ ਜੀ ਦੇ ਸਥਾਨ 'ਤੇ ਹਰ ਮੌਕੇ ਖੰਡ ਪਾਠ ਹੁੰਦੇ ਰਹਿੰਦੇ ਹਨ। ਇਸ ਜਗ੍ਹਾ 'ਤੇ ਵੀ ਇਸੇ ਤਰ੍ਹਾਂ ਹੈ ਅਖੰਡ ਪਾਠ। ਇਹ ਖਾਲਸੇ ਸਾਹਮਣੇ ਜਿਸ ਦੇਖ ਰਹੇ ਬਾਬਾ ਦੀਪ ਸਿੰਘ ਦੇ ਸਥਾਨ 'ਤੇ ਅੰਦਰ ਰਾਤ ਦਿਨ ਦੇਸੀ ਘੇਵ ਦੀ ਜੋਤ ਜਗਦੀ ਰਹਿੰਦੀ ਹੈ। ਖਾਲਸੇ ਸਾਹਮਣੇ ਜਿੱਥੇ ਦੇਖ ਰਹੇ ਨਿਸ਼ਾਨ ਸਾਹਿਬ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰੇ ਦਾ ਹੈ। ਉੱਪਰ ਵੱਡੀ ਬਿਲਡਿੰਗ ਨਵੀਂ ਤਿਆਰ ਹੋ ਰਹੀ ਹੈ। ਸਤਸੰਗ ਜੀ ਸਾਹਮਣੇ ਜੋ ਸੰਗਤ ਆ ਰਹੀ ਆ ਬਾਬਾ ਦੀਪ ਸਿੰਘ ਦੇ ਸਥਾਨ 'ਤੇ ਦਰਸ਼ਨ ਕਰਨ ਵਾਸਤੇ ਸੰਗਤਾਂ ਆਉਂਦੀਆਂ ਨੇ। ਅਤੇ ਖਾਲਸਾ ਜੀ ਸਾਹਮਣੇ ਜੋ ਤੁਸੀਂ ਫੋਟੋ ਦੇਖ ਰਹੇ ਦਸਵੇਂ ਪਾਤਸ਼ਾਹ ਦੀ, ਮਹਾਰਾਜ ਦਸਵੇਂ ਪਾਤਸ਼ਾਹ ਬੰਦਾ ਬਹਾਦਰ ਜੀ ਨੂੰ ਤੀਰ ਤਿੰਨ ਦੇ ਰਹੇ ਨੇ। ਸਤਸੰਗ ਜੀ ਸਾਹਮਣੇ ਜੋ ਸਥਾਨ ਦੇਖ ਰਹੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦਾ ਵਿਵੇਕ ਸਾਰ ਦਾ ਸਥਾਨ ਹੈ। ਸਤਸੰਗ ਜੀ ਸਾਹਮਣੇ ਜੋ ਸਥਾਨ ਤੁਸੀਂ ਦੇਖ ਰਹੇ ਹਾਂ ਅੰਮ੍ਰਿਤਸਰ ਸਾਹਿਬ ਸਰਾਂ ਦੇ ਅੱਗੇ ਇਹ ਸਥਾਨ ਹੈ ਸ਼ਹੀਦ ਸਿੰਘਾਂ ਦਾ। ਇੱਥੇ ਅਬਦਾਲੀ ਦੇ ਟਾਈਮ ਤੋਂ ਕਈ ਸਿੰਘ ਜਿਹੜੇ ਸ਼ਹੀਦ ਹੋਏ ਸੀ ਇੱਥੇ ਲਿਆ ਕੇ ਉਹਨਾਂ ਸੰਸਕਾਰ ਕੀਤਾ ਸੀ। ਇਹ ਸਥਾਨ ਉਹ ਹੈ। ਸਤਸੰਗ ਜੀ ਸਾਹਿਬ ਜੋ ਸਥਾਨ ਤੁਸੀਂ ਦੇਖ ਰਹੇ ਹਾਂ ਇਹ ਮੰਜੀ ਸਾਹਿਬ ਗੁਰੂ ਕੇ ਬਾਗ ਅੰਮ੍ਰਿਤਸਰ ਸਾਹਿਬ ਜੀ ਦਾ ਸਥਾਨ ਹੈ। ਇਸ ਜਗ੍ਹਾ 'ਤੇ ਕਥਾ ਦੀਵਾਨ ਬੜੇ ਭਾਰੀ ਜੋੜ ਮੇਲੇ ਜਿਸ ਵੇਲੇ ਹੁੰਦੇ ਦੀਵਾਲੀ ਜਾਂ ਗੁਰੂ ਰਾਮਦਾਸ ਮਹਾਰਾਜ ਦੇ ਜਨਮ ਦਿਨ 'ਤੇ ਇਸ ਜਗ੍ਹਾ 'ਤੇ ਹਮੇਸ਼ਾ ਹੀ ਸੰਗਤਾਂ ਦੀਵਾਨ ਲਾਉਂਦੀਆਂ ਨੇ। ਇਸ ਸਤਸੰਗ ਜੀ ਸਾਹਮਣੇ ਸਥਾਨ ਦੇਖਦੇ ਮੰਜੀ ਸਾਹਿਬ ਪੰਜਵੇਂ ਪਾਤਸ਼ਾਹ ਦੇ ਟਾਈਮ ਦਾ ਇਹ ਹੈ। ਇਸ ਜਗ੍ਹਾ 'ਤੇ ਜਦੋਂ ਸਰੋਵਰ ਬਣਦਾ ਸੀ
ਗੁਰਮੁਖਾਂ ਪਿਆਰਿਆਂ ਨੂੰ ਕੰਮ ਕਰ ਰਹੇ ਤਨਖਾਹ ਦੇ ਦਿੰਦੇ ਸੀ ਇਹ ਨਿਸ਼ਾਨ ਸਾਹਿਬ ਉੱਥੋਂ ਪੁਲੇ ਸਥਾਨ ਇਸ ਆਸਣ ਸਮੇਂ ਜੋ ਤੁਸੀਂ ਦੇਖ ਰਹੇ ਹਾਂ ਗੁਰੂ ਰਾਮਦਾਸ ਜੀ ਮਹਾਰਾਜ ਦੇ ਲੰਗਰ ਦੇ ਵਾਸਤੇ ਸਾਰੀ ਇਹ ਲੱਕੜਾਂ ਪਈਆਂ ਨੇ ਰਾਤ ਦਿਨ ਪੱਕਦਾ ਰਹਿੰਦਾ ਨੇ ਸਤਸੰਗ ਸਾਹਮਣੇ ਜਿਸ ਜੋ ਨਜ਼ਰ ਆ ਰਹੇ ਸੰਗਤ ਆ ਉੱਥੇ ਨਿਸ਼ਾਨ ਸਾਹਿਬ ਜਿੱਥੇ ਮਹਾਰਾਜ ਜੀ ਨੇ ਸੁਖਮਣੀ ਸਾਹਿਬ ਉਚਾਰੀ ਸੀ ਉਸ ਜਗ੍ਹਾ ਦੇ ਇਹ ਬੇਬੀ ਜੀ ਉਸ ਸਥਾਨ 'ਤੇ ਝਾੜੂ ਦੀ ਸੇਵਾ ਕਰ ਰਹੀ ਇਹ ਖਾਲਸਾ ਸਾਹਮਣੇ ਜੋ ਤੁਸੀਂ ਦੇਖ ਰਹੇ ਹਾਂ ਬਾਬਾ ਦੀਪ ਸਿੰਘ ਜੀ ਮਹਾਰਾਜ ਦਾ ਇਹ ਸਥਾਨ ਹੈ ਨਵਾਂ ਬਣ ਰਿਹਾ ਹੈ ਅੱਗੇ ਜਾ ਕੇ ਫਿਰ ਦੇਖਿਓ ਇਹ ਬਾਗ ਖਾਲਸਾ ਜੀ ਵਿਵੇਕ ਸਾਰ ਪੰਜਵੇਂ ਪਾਤਸ਼ਾਹ ਜੀ ਸਥਾਨ 'ਤੇ ਇਹ ਬਾਗ ਹੈ ਫੁੱਲਾਂ ਦਾ ਖਾਲਸਾ ਜੀ ਸਾਹਮਣੇ ਜੋ ਤੁਸੀਂ ਦੇਖ ਰਹੇ ਹਾਂ ਇਹ ਬਾਬਾ ਦੀਪ ਸਿੰਘ ਦੇ ਗੁਰਦੁਆਰੇ ਤੋਂ ਸਾਰੀਆਂ ਸੰਗਤਾਂ ਦਰਸ਼ਨ ਕਰਕੇ ਆ ਰਹੀਆਂ ਬਾਬਾ ਬੋਤਾ ਸਿੰਘ ਸਤਸੰਗ ਜੀ ਜੋ ਸਾਹਮਣੇ ਤੁਸੀਂ ਦੇਖ ਰਹੇ ਸਥਾਨ ਬਾਬਾ ਬੋਤਾ ਸਿੰਘ ਜੀ ਸ਼ਹੀਦ ਜੀ ਦਾ ਹੈ ਬਾਬਾ ਦੀਪ ਸਿੰਘ ਜੀ ਦੇ ਸਥਾਨ ਦੇ ਨਜ਼ਦੀਕ ਹੈ ਸਾਹਮਣੇ ਖਾਲਸਾ ਜੀ ਤੁਸੀਂ ਦੇਖ ਰਹੇ ਬਾਬਾ ਦੀਪ ਸਿੰਘ ਜੀ ਦਾ ਸਥਾਨ ਹੈ ਸੰਗਤਾਂ ਦਰਸ਼ਨ ਕਰਕੇ ਆਉਂਦੀਆਂ ਜਾਂਦੀਆਂ ਬਾਬਾ ਦੀਪ ਸਿੰਘ ਜੀ ਦੇ ਡੇੜੀ ਦੀ ਫੋਟੋ ਖਾਲਸਾ ਜੀ ਦੇਖ ਰਹੇ ਹਾਂ ਤੁਸੀਂ ਅਤੇ ਖਾਲਸਾ ਜੀ ਸਾਹਮਣੇ ਜੋ ਤੁਸੀਂ ਦੇਖ ਰਹੇ ਹਾਂ ਇਹ ਛਪੀਲ ਹੈ ਪਾਣੀ ਦੀ ਸਾਧਸੰਗ ਦੀ ਗੁਰੂ ਪਿਆਰੇ ਸੇਵਾ ਕਰਦੇ ਨੇ ਰਾਤ ਦਿਨ ਫਰੀ ਕੋਈ ਪੈਸਾ ਨਹੀਂ ਮਹਾਰਾਜ ਦੀ ਫੋਟੋ ਸਾਹਮਣੇ ਲੱਗੀ ਦੇਖਦੇ ਤੁਸੀਂ ਜੋ ਫੁੱਲ ਦੇਖ ਰਹੇ ਹਾਂ ਇਹ ਬਾਬਾ ਦੀਪ ਸਿੰਘ ਦੇ ਸਥਾਨ 'ਤੇ ਸੰਗਤਾਂ ਸੇਵਾ ਵਾਸਤੇ ਲਿਜਾ ਰਹੇ ਹਾਂ ਅਤੇ ਖਾਲਸਾ ਜੀ ਸਾਹਮਣੇ ਜੋ ਤੁਸੀਂ ਦੇਖ ਰਹੇ ਹਾਂ ਬਾਬਾ ਦੀਪ ਸਿੰਘ ਜੀ ਮਹਾਰਾਜ ਦੀ ਇਹ ਫੋਟੋ ਉਸ ਸਥਾਨ 'ਤੇ ਵਾਹ ਡੇਢੀ 'ਤੇ ਲੱਗੀ ਸਾਹਮਣੇ ਜਦੋਂ ਸਾਹਮਣੇ ਤੁਸੀਂ ਸਥਾਨ ਦੇਖਦੇ ਹਾਂ ਬਹੁਤ ਛੋਟਾ ਸੀ ਹੁਣ ਇਸ ਦੀ ਜਗ੍ਹਾ ਬਹੁਤ ਵੱਡੀ ਬਣਾਈ ਗਈ ਸਾਰੇ ਹਾਲ ਵਿੱਚ ਪੱਖੇ ਲਾਏ ਨੇ ਥੱਲੇ ਸੀਮੈਂਟ ਦਾ ਫਰਸ਼ ਨੇ ਇਹ ਗੁਰੂ ਰਾਮਦਾਸ ਮਹਾਰਾਜ ਜੀ ਦੀ ਸਰਾਂ ਹੈ ਸ੍ਰੀ ਅੰਮ੍ਰਿਤਸਰ ਸਾਹਿਬ ਯਾਤਰੂਆਂ ਵਾਸਤੇ ਇਹ ਖਾਲਸਾ ਦੇ ਸਾਹਮਣੇ ਜਦੋਂ ਤੁਸੀਂ ਦੇਖਦੇ ਹਾਂ ਸ਼੍ਰੋਮਣੀ ਕਮੇਟੀ ਦਾ ਇਹ ਦਫ਼ਤਰ ਆ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਬਹੁਤ ਵੱਡਾ ਹੈ ਤਿੰਨ ਚਾਰ ਸਟੋਰੀ ਦਾ ਹੈ ਦੂਸਰਾ ਵੀ ਨਾਲ ਇਸੇ ਤਰ੍ਹਾਂ ਹੈ ਅਤੇ ਸਾਹਮਣੇ ਦਫ਼ਤਰ ਦੇ ਇਹ ਸਾਰਾ ਬਾਗ ਹੈਗਾ ਆਵਾਜਾਈ ਵਾਸਤੇ ਇਹ ਖਾਲਸਾ ਜੋ ਸਾਹਮਣੇ ਤੁਸੀਂ ਦੇਖਦੇ ਹਾਂ ਸ਼੍ਰੋਮਣੀ ਕਮੇਟੀ ਦੇ ਗੇਟ 'ਤੇ ਦਫ਼ਤਰ ਹੈ ਸੇਵਾਦਾਰ ਖੜ੍ਹੇ ਨੇ ਇਹ ਖਾਲਸਾ ਜੀ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਜੀ ਦਾ ਇਹ ਹਸਪਤਾਲ ਹੈ ਅੰਮ੍ਰਿਤਸਰ ਸਾਹਿਬ ਇਹ ਖਾਲਸਾ ਜੀ ਸਾਹਮਣੇ ਜੋ ਸਰੋਵਰ ਦੇਖ ਰਹੇ ਤੁਸੀਂ ਬਾਬਾ ਟਲ ਜੀ ਮਾਈ ਕੌਲਾ ਜੀ ਦਾ ਸਾਹਮਣੇ ਗੁਰਦੁਆਰਾ ਨਿਸ਼ਾਨ ਸਾਹਿਬ ਇਹ ਖਾਲਸਾ ਸਾਹਮਣੇ ਜੋ ਤੁਸੀਂ ਦੇਖ ਰਹੇ ਹਾਂ ਬਾਬਾ ਟਲ ਜੀ ਜਿਹਦਾ ਅਸਥਾਨ ਹੈ ਅੰਮ੍ਰਿਤਸਰ ਸਾਹਿਬ ਇਹ ਨਿਸ਼ਾਨ ਸਾਹਿਬ ਹੈ ਸਤਸੰਗ ਜੀ ਸਾਹਮਣੇ ਕੰਧ 'ਤੇ ਜੋ ਤੁਸੀਂ ਦੇਖ ਰਹੇ ਹਾਂ ਇਹ ਬਾਬਾ ਟਲ ਜੀ ਦੇ ਸਰੋਵਰ ਦੇ ਕਿਨਾਰੇ 'ਤੇ ਜਿਹੜੀ ਦੁਆਰ ਆ ਉੱਥੇ ਸਾਰੇ ਚਾਰ ਚੁਫੇਰੇ ਇਹ ਲਿਖਿਆ ਸਤਨਾਮ ਵਾਹਿਗੁਰੂ ਖੰਡੇ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਇਹ ਸਾਰੀ ਜਗ੍ਹਾ 'ਤੇ ਇਹ ਖਾਲਸਾ ਦੇ ਸਾਹਮਣੇ ਜੋ ਤੁਸੀਂ ਦੇਖ ਰਹੇ ਹਾਂ ਇਹ ਬਾਬਾ ਟਲ ਜੀ ਦਾ ਸਥਾਨ ਹੈ ਇਹ ਅੰਦਰਲੀ ਫੋਟੋ ਤੁਸੀਂ ਦੇਖ ਰਹੇ ਹਾਂ ਸਤਸੰਗ ਜੀ ਸਾਹਮਣੇ ਜੋ ਦੇਖ ਰਹੇ ਹਾਂ ਇਹ ਰਾਮ ਸਾਹਿਬ ਗੁਰਦੁਆਰਾ ਪੰਜਵੇਂ ਪਾਤਸ਼ਾਹ ਜੀ ਮਹਾਰਾਜ ਇਸ ਜਗ੍ਹਾ 'ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੀੜ ਭਾਈ ਗੁਰਦਾਸ ਜੀ ਕੋਲੋਂ ਲਿਖਾਈ ਸੀ ਇਹ ਨਿਸ਼ਾਨ ਸਾਹਿਬ ਇਹ ਸਤਸੰਗ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਸ਼ਾਮ ਨੂੰ ਇਸ ਜਗ੍ਹਾ 'ਤੇ ਸਿੰਘਾਸਨ ਸਥਾਨ ਹੈ ਦੀਵਾਨ ਲੱਗਾ ਹੈ ਰਾਮ ਵਿਵੇਕ ਸਾਹਿਬ ਗੁਰਦੁਆਰਾ ਇਹ ਸਤਸੰਗ ਜੀ ਦੀਵਾਨ ਲੱਗਾ ਮਾਈਆਂ ਬੀਬੀਆਂ ਸਾਰੀਆਂ ਮਹਾਰਾਜ ਦੇ ਸ਼ਬਦ ਕੀਰਤਨ ਕਰ ਰਹੇ ਨੇ ਸੁਣ ਰਹੇ ਨੇ ਖਾਲਸਾ ਜੀ ਜੋ ਤੁਸੀਂ ਸਾਹਮਣੇ ਸਥਾਨ ਦੇਖਦੇ ਹੋ ਪੰਜਵੇਂ ਪਾਤਸ਼ਾਹ ਜੀ ਮਹਾਰਾਜ ਜੀ ਦਾ ਹੈ ਇਸ ਜਗ੍ਹਾ 'ਤੇ ਸੁਖਮਨੀ ਸਾਹਿਬ ਮਹਾਰਾਜ ਨੇ ਉਚਾਰੀ ਸੀ ਇਹ ਖਾਲਸੇ ਸਾਹਮਣੇ ਜੋ ਫੋਟੋ ਤੁਸੀਂ ਦੇਖ ਰਹੇ ਨੇ ਇਹ ਮਹਾਰਾਜ ਪੰਜਵੇਂ ਪਾਤਸ਼ਾਹ ਜੀ ਆਪਣੇ ਭਗਤਾਂ ਸਮੇਤ
ਜਿਸ ਵੇਲੇ ਗੁਰੂ ਗ੍ਰੰਥ ਸਾਹਿਬ ਜੀ ਦਾ ਬਾਬਾ ਜੀ ਕੋਲ ਖਾ ਰਹੇ ਸੀ ਉਦੋਂ ਦੇ ਭਗਤਾਂ ਦੇ ਸਾਰਿਆਂ ਦੀ ਛੁੱਟ। ਇਹ ਖਾਲਸਾ ਜੀ ਪੰਜਵੇਂ ਪਾਤਸ਼ਾਹ ਦੇ ਟਾਈਮ ਤੋਂ ਹੁਣ ਤੱਕ ਇਹ ਦੇਰੀ ਮੌਜੂਦ ਹੈ। ਇਹ ਸਰੋਵਰ ਵੀ ਇਸ ਜਗ੍ਹਾ ਦਾ ਤੁਸੀਂ ਬੇਰੀ ਦੇਖਦੇ ਹਾਂ, ਇਹ ਦੁੱਖ ਭਜਣੀ ਬੇਰੀ ਸ੍ਰੀ ਅੰਮ੍ਰਿਤਸਰ ਸਾਹਿਬ, ਇੱਥੇ ਲੱਖਾਂ ਹੀ ਪੁਰਾਣੀ ਦੁਖੀ ਇਸ਼ਨਾਨ ਕਰਕੇ ਰਾਜ਼ੀ ਹੋ ਕੇ ਚਲੇ ਜਾਂਦੇ ਨੇ। ਇਹ ਖਾਲਸਾ ਜੀ ਸਾਹਮਣੇ ਤੁਸੀਂ ਦੇਖਦੇ ਹਾਂ, ਇਹ ਦੁੱਖ ਭਜਣੀ ਬੇਰੀ ਦਾ ਇਹ ਸਥਾਨ ਹੈ। ਇੱਥੇ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਕੀਤੇ ਨੇ, ਇਹ ਮੰਜੀ ਸਾਹਿਬ ਹੈ। ਇੱਥੇ ਜਦੋਂ ਮਹਾਰਾਜ ਪੰਜਵੇਂ ਪਾਤਸ਼ਾਹ ਨੇ ਬੀੜ ਤਿਆਰ ਕੀਤੀ ਸੀ, ਇੱਕ ਰਾਤ ਬਾਬਾ ਬੁੱਢਾ ਜੀ ਪੰਜੇ ਪਾਤਸ਼ਾਹ ਇਸ ਜਗ੍ਹਾ 'ਤੇ ਆਏ ਸੀ। ਇਹ ਖਾਲਸਾ ਜੀ ਸਾਹਮਣੇ ਤੁਸੀਂ ਦੇਖਦੇ ਹਾਂ ਹਰਿਮੰਦਰ ਸਾਹਿਬ ਗੁਰੂ ਰਾਮਦਾਸ ਮਹਾਰਾਜ ਜੀ ਦਾ, ਜਿੱਥੇ ਇੱਥੋਂ ਚਰਨਾਮਤ ਲੈਂਦੇ ਨੇ ਕਿਲਾ ਵਿੱਚ ਹਰਿਮੰਦਰ ਸਾਹਿਬ ਹੈ ਸਾਹਮਣੇ, ਜਿੱਥੇ ਗੁਰਮੁਖ ਪਿਆਰੇ ਚੋਲੇ ਲੈਂਦੇ ਨੇ ਹਰਕੀਆਂ ਪੌੜੀਆਂ, ਹਰਿਮੰਦਰ ਸਾਹਿਬ ਗੁਰੂ ਰਾਮਦਾਸ ਜੀ ਮਹਾਰਾਜ ਜੀ ਦਾ। ਇਹ ਖਾਲਸਾ ਜੀ ਸਾਹਮਣੇ ਅਸੀਂ ਦੇਖਦੇ ਹਾਂ ਸ਼੍ਰੀ ਗੁਰੂ ਹਰਿਮੰਦਰ ਸਾਹਿਬ ਅੰਮ੍ਰਿਤਸਰ ਸਾਹਿਬ, ਇਹ ਦਰਸ਼ਨ ਡੇੜੀ ਹੈ। ਇਹਦੀ ਸੇਵਾ ਬਾਬਾ ਗੁਰਮੁਖ ਸਿੰਘ ਬਾਬਾ ਝੰਡਾ ਸਿੰਘ ਜੀ ਨੇ ਕਰਾਈ। ਇਹ ਖਾਲਸੇ ਸਾਹਮਣੇ ਜੋ ਤੁਸੀਂ ਦੇਖ ਰਹੇ ਹੈ ਬਾਬਾ ਦੀਪ ਸਿੰਘ ਜੀ ਦਾ ਸੀਸ ਇਸ ਜਗ੍ਹਾ 'ਤੇ ਡਿੱਗਿਆ ਸੀ ਵਿਕਰਮਾ 'ਚ ਗੁਰੂ ਰਾਮਦਾਸ ਜੀ ਮਹਾਰਾਜ ਦਾ ਉੱਪਰ ਫੋਟੋ 'ਚ। ਹਾਂਜੀ ਹਾਂਜੀ, ਇਹ ਖਾਲਸਾ ਜੀ ਸਾਹਮਣੇ ਜੋ ਤੁਸੀਂ ਦੇਖ ਰਹੇ ਹੈ ਬਾਬਾ ਦੀਪ ਸਿੰਘ ਜੀ ਦਾ ਸਥਾਨ ਹੈ। ਇਹ ਬਾਬਾ ਜੀ ਦੀ ਫੋਟੋ ਹੈ, ਉੱਪਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਹੈ। ਖਾਲਸੇ ਸਾਹਮਣੇ ਦੇਖਦੇ ਰਹੇ ਹਰਿਮੰਦਰ ਸਾਹਿਬ ਦਰਸ਼ਨੀ ਡੇੜੀ ਗੁਰੂ ਰਾਮਦਾਸ ਮਹਾਰਾਜ ਜੀ ਦੀ। ਦੇਖਦੇ ਅੱਗੇ ਸਾਹਮਣੇ ਹਰਿਮੰਦਰ ਸਾਹਿਬ ਹੈ। ਖਾਲਸੇ ਸਾਹਮਣੇ ਜੋ ਉੱਥੇ ਬੇਰੀ ਦੇਖਦੇ ਹਾਂ ਮੱਸੇ ਰੰਗੜ ਦਾ, ਜਿਸ ਵੇਲੇ ਸਿਰ ਸਿੰਘਾਂ ਨੇ ਕੱਟਿਆ ਸੀ, ਸੁੱਖਾ ਸਿੰਘ ਮਤਾਲ ਸਿੰਘ ਨੇ ਇਸ ਬੇਰੀ ਦੇ ਨਾਲ ਘੋੜੇ ਬੰਨੇ ਸੀਗੇ। ਇਹ ਲੈਚੀ ਬੇਰੀ ਹੈ, ਇਹ ਸਥਾਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਪ੍ਰਕਾਸ਼ ਕੀਤੇ ਨੇ। ਇਹ ਖਾਲਸੇ ਸਾਹਮਣੇ ਜੋ ਨਿਸ਼ਾਨ ਸਾਹਿਬ ਦੇਖਦੇ ਹਾਂ, ਇਹ ਹਰਿਮੰਦਰ ਸਾਹਿਬ ਗੁਰੂ ਰਾਮਦਾਸ ਮਹਾਰਾਜ ਜੀ ਦਾ ਇਹ ਨਿਸ਼ਾਨ ਸਾਹਿਬ ਹੈ। ਦੂਸਰਾ ਅਕਾਲ ਤਖਤ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦਾ ਇਹ ਨਿਸ਼ਾਨ ਸਾਹਿਬ ਹੈ ਅੰਮ੍ਰਿਤਸਰ ਸਾਹਿਬ। ਇਹ ਖਾਲਸਾ ਜੀ ਸਾਹਮਣੇ ਜੋ ਦੇਖ ਰਹੇ ਹਾਂ ਅਕਾਲ ਤਖਤ ਸਾਹਿਬ ਅੰਮ੍ਰਿਤਸਰ ਸਾਹਿਬ ਹਰ ਗੁਰੂ ਗੋਬਿੰਦ ਸਾਹਿਬ ਮਹਾਰਾਜ ਜੀ ਦਾ ਇਹ ਹੈ। ਇਹ ਸਾਹਮਣੇ ਇਹ ਖਾਲਸਾ ਸਾਹਮਣੇ ਜੋ ਦਰਖਤ ਦੇਖਦੇ ਹਾਂ ਮਿਲੀ ਬੇਰੀ, ਇਹਨਾਂ ਰਣਜੀਤ ਸਿੰਘ ਜੀ ਨੂੰ ਬੰਨ ਕੇ ਕੋਟਲੇ ਮਾਰੇ ਸੀ ਬਾਬਾ ਫੁੱਲਾ ਸਿੰਘ ਜੀ ਨੇ। ਇਹ ਖਾਲਸਾ ਸਿੰਘ ਦੀ ਇਹ ਜੋ ਫਿਲਮ ਤਿਆਰ ਹੋਈ ਹੈ ਗੁਰੂ ਮਹਾਰਾਜ ਦੀ ਕਿਰਪਾ ਨਾਲ, ਬਲਦੇਵ ਸਿੰਘ ਜੀ ਭਾਈ ਕੁਲਵੀਰ ਸਿੰਘ ਜੀ ਅਨੰਦਪੁਰ ਸਾਹਿਬ ਜਾ ਕੇ ਜਦੋਂ ਉਹਨਾਂ ਨੇ ਬਹੁਤ ਭਾਰੀ ਇਹ ਸੇਵਾ ਕੀਤੀ ਆ ਗੁਰੂ ਘਰ ਅਸਥਾਨਾਂ ਜਾ ਕੇ, ਫਿਲਮ ਸਾਰੀ ਜੋ ਦੇਖੀ ਆ ਤੁਸੀਂ ਇਹ ਸਾਰੀ ਇਹਨਾਂ ਨੇ ਤਿਆਰ ਕੀਤੀ ਆ। ਦਾਸ ਵੀ ਨਾਲ ਸੀ ਇਹਨਾਂ ਦੇ ਮਗਰ ਮਗਰ, ਇਹ ਸਾਰੀ ਬਾਬਾ ਜੀ ਬਾਬਾ ਪੂਰਨ ਸਿੰਘ ਜੀ ਦੇ ਜਥੇ ਨੇ ਸਾਰੀ ਇਹ ਸੇਵਾ ਕੀਤੀ। ਸਾਡੀ ਬੇਨਤੀ ਹੈ ਸਾਰੇ ਗੁਰੂ ਭਾਈ ਮਾਈ ਭਾਈ ਜਥੇ ਨੂੰ ਕਿਸੇ ਚੀਜ਼ ਦੀ ਇੱਛਾ ਨਹੀਂ, ਸਿਰਫ ਸਾਡੀ ਬੇਨਤੀ ਆ
ਸਾਰੇ ਗੁਰੂ ਪਿਆਰੇ ਮਾਈ ਭਾਈ ਦੇ ਚਰਨਾਂ 'ਚ ਅੰਮ੍ਰਿਤ ਛਕੋ, ਗੁਰੂ ਵਾਹਿ ਬਣੋ। ਅੰਮ੍ਰਿਤ ਛਕਣ ਤੋਂ ਬਗੈਰ ਜੀਵ